ਸਤਿ ਸ਼੍ਰੀ ਅਕਾਲ ਦੋਸਤਾਂ ਸਾਹਿਬ ਤੇ ਸਾਰੇ ਸੁਣਨ ਵਾਲਿਆਂ ਨੂੰ ਦੇਖਣ ਵਾਲਿਆਂ ਨੂੰ ਪਾਲ ਚੀਮਾ ਦੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ। ਤੁਸੀਂ ਆ ਜਿਹੜੀ ਗੱਲ ਕਰ ਰਹੇ ਸੀਗੇ ਉਹਨੂੰ ਲੋਕਡਾਊਨ ਖੁੱਲ੍ਹਣ ਦੀ ਇਹ ਬੜੀ ਰਲੀ ਮਿਲੀ ਜੀ ਫੀਲਿੰਗ ਆ। ਹਾਂ ਤੇ ਪਿੱਛੇ ਕਮਿਊਨੀਕੇਸ਼ਨ ਵੀ ਰਿਲੀਜ਼ ਹੋਇਆ ਕਿ ਤੁਸੀਂ ਜਿਹੜੇ ਬੰਦੇ ਪਾਰਸ਼ਲੀ ਵੈਕਸੀਨੇਟਡ ਹੈਗੇ ਆ ਜਾਂ ਫੁੱਲੀ ਵੈਕਸੀਨੇਟਡ ਹੈਗੇ ਆ ਤੁਸੀਂ ਉਹਨਾਂ ਨਾਲ ਗੈਦਰ ਕਰ ਸਕਦੇ ਹੋ ਬਗੈਰ ਮਾਸਕ ਪਾਏ। ਦੱਸ ਹੋਈ ਆ ਤੇ ਮੈਨੂੰ ਲੱਗਦਾ ਜਿਹੜਾ ਹੁਣ ਸਿਲਸਿਲਾ ਹੋ ਗਿਆ ਨਾ ਹੈਂਡ ਸ਼ੇਕ ਦਾ ਤੇ ਹੱਗ ਕਰਨ ਦਾ ਉਹ ਸ਼ੁਰੂ ਹੋ ਜਾਣਾ। ਪਰ ਮੇਰਾ ਸਭ ਤੋਂ ਵੱਡਾ ਕੁਐਸਚਨ ਮੈਂ ਕੱਲ ਮੈਡਮ ਨੂੰ ਪੁੱਛ ਰਿਹਾ ਸੀ ਆਪਣੇ ਨੂੰ ਕਿਉਂਕਿ ਸਾਡੇ ਘਰ ਦਾ ਜਿਹੜਾ ਥਿੰਕ ਟੈਂਕ ਹੈ ਉਹ ਸਾਡੇ ਮੈਡਮ ਹੀ ਆ, ਇਹੀ ਕਹਿ ਕੇ ਚੱਲਣਾ ਪੈਂਦਾ ਤਾਂ ਹੀ ਰੋਟੀ ਪਾਣੀ ਸੋਹਣਾ ਮਿਲ ਜਾਂਦਾ। ਮੈਂ ਉਹਨਾਂ ਨੇ ਇਹ ਪੁੱਛਿਆ ਕਿ ਵੀ ਪਰ ਕਿੱਦਾਂ ਪਤਾ ਲੱਗੂ ਕਿ ਇਹ ਬੰਦਾ ਵੈਕਸੀਨੇਟਡ ਹੈ ਕਿ ਨਹੀਂ ਵੈਕਸੀਨੇਟਡ। ਜੇ ਪਰਿਵਾਰ 10 ਬੰਦੇ ਜਾਂ 20 ਬੰਦੇ ਇਕੱਠੇ ਹੋਇਆ ਜਦ ਮੱਥੇ ਇੱਕ ਠੱਪਾ ਲਾ ਦਿੰਦੇ ਹੱਥ ਤੇ ਕੁਝ ਚਾਹੀਦਾ ਸੀ ਫੈਂਸ ਜਿਹਾ ਲਗਾ ਦਿੰਦੇ ਹਾਂ ਜੀ ਬੰਦਾ ਵੈਕਸੀਨੇਟਡ ਹੈਗਾ ਤੇ ਉਹ ਨਿਸ਼ਾਨੀ ਚਾਹੀਦੀ ਸੀ ਕੁਛ ਨਾ ਕੁਛ ਕਿਤੇ ਵੀ ਹਾਂ ਵੀ ਇੱਕ ਲੱਗੇ ਕਿ ਦੋ ਲੱਗੇ। ਹਾਂਜੀ ਨਹੀਂ ਤਾਂ ਲੋਕਾਂ ਨੇ ਉਹ ਜੇ ਨਿਸ਼ਾਨੀ ਲੱਗੀ ਹੁੰਦੀ 9 ਦੇ ਉੱਤੇ ਕੁਛ ਨਾ ਕੁਛ ਜਦੋਂ ਵੋਟ ਪਾਉਣ ਜਾਂਦੇ ਆ ਮੈਂ ਵੀ ਕਹਿਣ ਲੱਗਾ ਉਹ ਫਿਰ ਲੋਕਾਂ ਨੇ ਦੋ ਆਪੇ ਲਾ ਲੈਣੀਆਂ ਸੀ। ਹਾਂਜੀ ਮੈਂ 2 ਵੈਕਸੀਨ ਲੈ ਚੁੱਕਾ ਜੀ। ਮੇਰੀ ਪਹਿਲੀ ਵੈਕਸੀਨ ਜਿਹੜੀ ਸੀ ਫਾਈਜ਼ਰ ਦੀ ਸੀਗੀ ਤੇ ਜਦੋਂ ਮੈਂ ਦੂਸਰੀ ਵੈਕਸੀਨ ਲਵਾਉਣ ਗਿਆ ਤੇ ਉਹ ਕਹਿੰਦੇ ਜੀ ਮੋਡਰਨਾ ਅਵੇਲੇਬਲ ਹੈ ਫਾਈਜ਼ਰ ਨਹੀਂ ਅਵੇਲੇਬਲ। ਅੱਛਾ ਤੇ ਮੇਰਾ ਜਿਹੜਾ ਦਿਮਾਗ ਕਿਉਂਕਿ ਇੰਨਾ ਜ਼ਿਆਦਾ ਪ੍ਰੋਪੇਗੈਂਡਾ ਨਿਊਜ਼ ਗੂਗਲ ਦੇ ਉੱਤੇ ਇੰਨੇ ਕਨਫਲਿਕਟਿੰਗ ਆਈਡੀਆਜ਼ ਉਹ ਮੈਂ ਇੱਕਦਮ ਟੋਟਲੀ ਆਈ ਵਾਜ਼ ਸ਼ੇਕਨ। ਮੈਂ ਕਿਹਾ ਲਵਾਓ ਕਿ ਮੇਰਾ ਕਿਤੇ ਲਾਸਟ ਦਿਨ ਹੀ ਨਾ ਹੋਏ ਕਿ ਆਮ ਵਾਕਿੰਗ ਇਨਟੂ ਇੰਟਰਨੈਸ਼ਨਲ ਸੈਂਟਰ ਤੇ ਮੁੜ ਕੇ ਤੋਂ 4 ਬੰਦੇ ਚੱਕ ਕੇ ਲੈ ਕੇ ਜਾਣ ਬਾਹਰ। ਤੇ ਮੈਂ ਮੈਡਮ ਨੇ ਕਿਹਾ ਮੈਂ ਮੈਨੂੰ ਕੁਝ ਹੋ ਗਿਆ ਤੇ ਮੈਨੂੰ ਨਾ ਆਹ ਘਰ ਫੋਨ ਕਰ ਦਿਓ। ਕਹਿੰਦੇ ਤੈਨੂੰ ਕੁਝ ਨਹੀਂ ਹੁੰਦਾ ਤੂੰ ਲਵਾ ਲੈ ਮੋਡਰਨਾ। ਦੋਸਾਂਝ ਸਾਹਿਬ ਮੈਨੂੰ ਇੱਕ 0% ਵੀ ਇਫੈਕਟ ਨਹੀਂ, ਕੁਝ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ। ਆਈ ਹੈਡ 0 ਸਿੰਪਟਮਸ। ਮੇਰੇ ਮੈਡਮ ਬਲਕਿ ਮੈਨੂੰ 15 ਮਿੰਟ ਪੁੱਛਦੇ ਰਹੇ ਠੀਕ ਹੋ, ਚੱਕਰ ਤਾਂ ਨਹੀਂ ਆਉਂਦੇ, ਲੱਤਾਂ ਤਾਂ ਨਹੀਂ ਕੰਬਦੀਆਂ। ਉਹ ਮੈਂ ਕਿਹਾ ਹੁਣ ਤੂੰ ਚਾਹਨੀ ਹੈ ਕਿ ਮੇਰੇ ਲੱਤਾਂ ਕੰਬਣ ਤੇ ਅਲੱਗ ਗੱਲ ਹੈ। ਚੀਮਾ ਸਾਹਿਬ ਗੱਲ ਇਹ ਹੈ ਨਾ ਹਰ ਇੱਕ ਦੀ ਜਿਹੜੀ ਬੋਡੀ ਹੈ ਉਹ ਡਿਫਰੈਂਟ ਬਣਾਈ ਪਰਮਾਤਮਾ ਨੇ। ਹਾਂਜੀ ਇੱਕ ਤੁਸੀਂ ਦੇਖਿਆ ਕਿ ਵਿਅਕਤੀ ਕਿੰਨਾ ਖਾਂਦਾ ਹੈ ਨਾ ਸਾਰਾ ਦਿਨ ਖਾਈ ਜਾਂਦਾ ਉਹ ਮੋਟਾ ਨਹੀਂ ਹੁੰਦਾ। ਹਾਂਜੀ ਇੱਕ ਵਿਅਕਤੀ ਖਾਂਦਾ ਕੁਛ ਨਹੀਂ ਹੈ ਹਮੇਸ਼ਾ ਧਿਆਨ ਰੱਖਦਾ ਪਾਣੀ ਪੀਣਾ ਬੜਾ ਧਿਆਨ ਰੱਖਣਾ ਉਹ ਬੰਦਾ ਮੋਟਾ ਹੁੰਦਾ ਰਹਿੰਦਾ ਉਹ ਹਵਾ 'ਚ ਖਿੱਚ ਲੈਂਦਾ ਸਾਰੇ। ਇਹ ਇਸੇ ਕਰਕੇ ਜਿਹੜਾ ਆਹ ਵੀ ਨਾ ਵਾਇਰਸ ਜਿਹੜੀ ਹੈ ਜਾਂ ਜਿਹੜੇ ਆਪਾਂ ਡੋਜ਼ ਲਗਵਾਉਂਦੇ ਆ ਵੈਕਸੀਨ ਦੇ ਇਹ ਹਰ ਇੱਕ ਵਿਅਕਤੀ ਨੂੰ ਡਿਫਰੈਂਟ ਇਫੈਕਟ ਕਰਦੇ। ਹੁਣ ਦੇਖੋ ਪ੍ਰਾਈਮ ਮਿਨਿਸਟਰ ਉਹਨਾਂ ਦੀ ਨਿਊਜ਼ ਆ ਰਹੀ ਹੈ ਕਿ ਉਹਨਾਂ ਨੇ ਸੈਕੰਡ ਡੋਜ਼ ਲਗਵਾ ਲਈ, ਇਹ ਨਹੀਂ ਦੱਸਿਆ ਕਿਹੜੀ ਲਵਾਈ ਆ। ਹਾਂਜੀ ਠੀਕ ਹੈ ਨਾ ਜੇ 10 ਵੀ ਦਿਨ ਦਾ ਕੀ ਗਾਰੰਟੀ ਹੈ ਕੋਈ ਲਵਾਈ ਕਿ ਨਹੀਂ ਲਵਾਈ। ਤੁਹਾਡੇ ਵਾਂਗ ਸੇਮ ਵੀ ਹਾਂ ਵੀ ਸੈਕੰਡ ਡੋਜ਼ ਲੱਗ ਗਈ ਆ ਇਹ ਨਹੀਂ ਕਿਹੜੀ ਲੱਗੀ ਆ ਹਨਾ। ਦੋਸਤਾਂ ਮੈਂ ਦੋਸਤ ਨਾਲ ਕਿਸੇ ਨਾਲ ਗੱਲ ਕੀਤੀ ਮੈਂ ਯਾਰ ਮੈਨੂੰ ਕੋਈ ਅਸਰ ਨਹੀਂ ਹੋਇਆ। ਉਹ ਮੇਰਾ ਪੁਰਾਣਾ ਦੋਸਤ ਹੈ ਪਿੱਛੋਂ ਇੰਡੀਆ ਤੋਂ ਪੰਜਾਬ ਤੋਂ। ਮੈਨੂੰ ਕਹਿੰਦਾ ਪੰਜਾਬ ਪੁਲਿਸ ਵਾਲੇ ਤਾਂ ਲੋਹਾ ਖਾ ਜਾਂਦੇ ਆ ਤੈਨੂੰ ਟੀਕੇ ਨੇ ਕੀ ਕਹਿਣਾ। ਹੁੰਦਾ ਮੈਂ ਦੱਸਾਂ ਨਾ ਇੱਕ ਹੋਰ ਗੱਲ ਇਹ ਆ ਕਿ ਤੁਸੀਂ ਆਪਣੇ ਆਪ ਨੂੰ ਕਿੰਨਾ ਸਟਰੋਂਗ ਰੱਖਦੇ ਹੋ। ਸਭ ਕੁਝ ਮੈਂਟੈਲਿਟੀ ਤੇ ਡਿਪੈਂਡ ਕਰਦਾ ਹੈ। ਸਾਈਕੋਲੋਜੀ ਬੜਾ ਬੰਦੇ ਨੂੰ ਬਹੁਤ ਫਰਕ ਪੈਂਦਾ। ਬਹੁਤ ਗੰਦੇ ਹਾਲਾਤ ਚੋਂ ਬਾਹਰ ਕੱਢ ਲੈਂਦੀ ਹੈ, ਚੰਗੇ ਹਾਲਾਤ ਤੋਂ ਮਾੜਾ ਸਿੱਟ ਦਿੰਦੀ ਹੈ। ਜਦੋਂ ਕੋਈ ਵਿਅਕਤੀ ਬਿਮਾਰ ਹੁੰਦਾ ਥੋੜਾ ਬਹੁਤਾ ਹੁੰਦਾ ਤੇ ਉਹ ਯਾਰ ਦੋਸਤ ਪਹਿਲਾਂ ਤਾਂ ਮੈਂ ਤਾਂ ਕਹਿੰਦਾ ਜੇ ਤੁਹਾਨੂੰ ਪੋਜ਼ਿਟਿਵ ਆਇਆ ਵੀ ਹੈ ਨਾ ਡੋਂਟ ਪਿਕ ਅਪ ਫੋਨ ਹੈ ਨਾ ਕਿਸੇ ਨੂੰ ਛੱਡ ਦਿਓ ਕਿਸੇ ਨੇ ਕੁਝ ਨਹੀਂ ਕਰਨਾ। ਤੁਸੀਂ ਆਪਣਾ ਸਟਰੋਂਗ ਰੱਖੋ ਜਿੰਨਾ ਕੁ ਵੀ ਵਾਕ ਕਰ ਸਕਦੇ ਹੋ ਜਿੰਨਾ ਵੀ ਕੋਈ ਕੰਮ ਕਰ ਸਕਦੇ ਹੋ ਜਿੰਨਾ ਕੁ ਆਪਣਾ ਸਿਹਤ ਦਾ ਧਿਆਨ ਰੱਖ ਸਕਦੇ ਹੋ ਕਿਉਂਕਿ ਚੀਮਾ ਸਾਹਿਬ ਸਭ ਤੋਂ ਪਹਿਲਾਂ ਤੁਹਾਡੀ ਸਿਹਤ ਹੈ। ਤੁਹਾਡਾ ਸਿਹਤ ਤੁਹਾਡੀ ਮਨ ਦੀ ਸਿਹਤ ਜ਼ਿਆਦਾ ਜ਼ਰੂਰੀ ਹੈ। ਜਿਹੜੀ ਸਿਹਤ ਹੈ ਨਾ ਸਾਰਾ ਕੁਝ ਉਹੀ ਹੈ। ਜੇ ਤੁਹਾਡੇ ਕੰਮਕਾਰ ਬਿਜ਼ਨਸ ਘਾਟੇ ਪਏ ਹੋ ਸਾਰਾ ਕੁਝ ਠੀਕ ਹੋ ਜਾਊਗਾ। ਸਿਹਤ ਜਿਹੜੀ ਹੈ ਨਾ ਜਿੱਦਣ ਸਿਹਤ ਤੁਹਾਡੀ ਡਾਊਨ ਹੋਈ ਤਾਂ ਉਦੋਂ ਤੁਹਾਡੀ ਥਿੰਕਿੰਗ ਡਿਫਰੈਂਟ ਹੋ ਜਾਂਦੀ। ਸਾਰਾ ਕੁਝ ਤੇ ਮੈਂ ਇਹੀ ਸਲਾਹ ਦੇਣੀ ਚਾਹੂੰਗਾ ਸਾਰਿਆਂ ਬੰਦਿਆਂ ਨੂੰ ਕਿ ਗੂਗਲ ਕਰਨਾ ਛੱਡ ਦਿਓ ਆਪਣੇ ਆਪ ਨੂੰ ਦੇਖੋ ਆਪਣੇ ਹਾਲਾਤ ਦੇਖੋ। ਹਰ ਇੱਕ ਦੇ ਹਾਲਾਤ ਅਲੱਗ ਹੈ ਠੀਕ ਹੈ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਲੈਣਾ ਚਾਹੀਦਾ ਤੁਸੀਂ ਮਨ ਤੁਹਾਡਾ ਸਟਰੋਂਗ ਹੈ ਜਸਟ ਫੋਰਗੇਟ ਕਿ ਜੇ 1000 ਬੰਦਾ ਵਾਕ ਅਵੇ ਕਰ ਰਿਹਾ ਮੈਂ ਤਾਂ ਫਾਈਜ਼ਰ ਹੀ ਲੈਣੀ ਆ ਉਹ ਪਤਾ ਨਹੀਂ ਕਦੋਂ ਫਾਈਜ਼ਰ ਆਣੀ। ਤੇ ਦੂਸਰੀ ਗੱਲ ਇਹ ਹੈ ਦੋਸਾਂਝ ਸਾਹਿਬ ਦੇਸ਼ ਇਹੋ ਜਿਹੇ ਵੀ ਹੈਗੇ ਜਿਹੜੇ ਤਰਸ ਰਹੇ ਕਿ ਕੋਈ ਮਰਜ਼ੀ ਵੈਕਸੀਨ ਜਿਹੜੀ ਮਰਜ਼ੀ ਮਿਲ ਜਾਏ ਜਿਹੜੀ ਮਰਜ਼ੀ ਮਿਲ ਜਾਏ ਉੱਥੇ ਚੁਆਇਸ ਆਪਣੀ ਕਰਦੇ ਕਿ ਨਹੀਂ ਸਾਨੂੰ ਆਹ ਚਾਹੀਦੀ ਆਹ ਨਹੀਂ ਚਾਹੀਦੀ। ਮੋਡਰਨਾ ਤੇ ਤੁਸੀਂ ਆਪਣੇ ਉਦੋਂ MP ਸਾਹਿਬ ਨਾਲ ਵੀ ਗੱਲ ਹੁੰਦੀ ਸੀ ਮਿਨਿਸਟਰ ਸਾਹਿਬ ਨੇ ਇੱਥੇ ਉਹਨਾਂ ਨੇ ਵੀ ਇਹੀ ਕਿਹਾ ਸੀਗਾ ਕਿ ਇੱਕੋ ਚੀਜ਼ ਹੈ mRNA ਹੈ ਨੋ ਡਿਫਰੈਂਸ ਐਟ ਆਲ। ਤੁਸੀਂ ਇੱਥੇ ਤੱਕ ਜਿਨ੍ਹਾਂ ਦੇ ਪਹਿਲਾਂ ਫਾਈਜ਼ਰ ਲੱਗੀ ਉਹਨਾਂ ਨੇ ਅਪਾਇੰਟਮੈਂਟ ਬਣਾ ਲਈ ਠੀਕ ਹੈ ਅਪਾਇੰਟਮੈਂਟ ਬਣਾ ਲਈ ਕੁਰਸੀ ਤੇ ਜਾ ਕੇ ਬੈਠ ਗਏ। ਹਾਂਜੀ
ਉਹਨੂੰ ਕਹਿੰਦੇ ਵੀ ਕਿਹੜੀ ਮੇਰੇ ਲੱਗਣ ਜਾ ਰਹੀ ਹੁਣ ਸੈਕੰਡ ਵਨ, ਉਹ ਕਹਿੰਦੇ ਵੀ ਸਾਡੇ ਕੋਲ ਫਾਈਜ਼ਰ ਨਹੀਂ ਹੈਗੀ, ਮੈਡੋਨਾ ਲੱਗਣੀ ਹੈ। ਹਾਂਜੀ, ਉੱਥੋਂ ਹੀ ਉੱਠ ਕੇ ਘਰ ਨੂੰ ਆ ਗਏ। ਹਾਂ, ਕਿੰਨੀ ਮਾੜੀ ਗੱਲ ਹੈ। ਇੰਨੇ ਵਧੀਆ ਮੁਲਕ 'ਚ ਤੁਸੀਂ ਬੈਠੇ ਹੋ ਜੀ, ਹਜ਼ਾਰਾਂ ਬੰਦੇ ਆਪਣੀ ਵੈਕਸੀਨ ਲਗਵਾ ਰਹੇ ਨੇ ਜੀ, ਠੀਕ ਹੈ, ਫਿਰ ਤੁਸੀਂ ਤੁਹਾਨੂੰ ਕੋਈ ਲੈਣਾ ਦੇਣਾ ਨਹੀਂ ਪੈਂਦਾ ਜੀ, ਕਿੰਨੀ ਵਧੀਆ ਸਰਵਿਸ ਹੈ ਠੀਕ ਹੈ। ਤੇ ਉਹੀ ਗੱਲ ਤੁਹਾਡੀ ਵੀ ਕਿੰਨੇ ਮੁਲਕ ਇਹ ਚਾਹੁੰਦੇ ਨੇ ਕਿ ਸਾਡੇ ਵੈਕਸੀਨ ਲੱਗੇ, ਕੋਈ ਵੀ ਲੱਗ ਜਾਓ, ਕਹਿੰਦੇ ਵੈਕਸੀਨ ਲਾ ਦਿਓ, ਉਹਨੂੰ ਕਹਿ ਦਿਓ ਵੈਕਸੀਨ ਲੱਗ ਗਈ, ਸਾਡਾ ਜਿਹੜਾ ਮਨ ਆ ਸਟਰੋਂਗ ਹੋ ਜਾਂਦਾ ਕਿ ਅਸੀਂ ਨੂੰ ਫਾਈਟ ਕਰ ਸਕਦੇ। ਲੋਕੀ ਉੱਠ ਕੇ ਆ ਗਏ। ਹੁਣ ਕਈਆਂ ਲੋਕਾਂ ਨੂੰ ਫਾਈਜ਼ਰ ਦੇ ਨਾਲ ਪ੍ਰੋਬਲਮ ਹੋ ਗਈ, ਬਈ ਫਾਈਜ਼ਰ ਪਹਿਲਾਂ ਵੀ ਲੱਗੀ ਹੁਣ ਵੀ ਲੱਗੀ, ਉਹਨਾਂ ਨੂੰ ਦੂਜੇ ਡੋਜ਼ ਨਾਲ ਬੁਖਾਰ ਬਹੁਤ ਚੜਿਆ ਹੈ ਨਾ, ਤੇ ਉਹ ਨਹੀਂ ਹੈਗਾ ਮੇਰੇ ਹਿਸਾਬ ਦੇ ਨਾਲ ਆ ਵੀ ਹੁੰਦੀ ਹੈ, ਡਜ਼ਨਟ ਮੈਟਰ। ਹੈਲਥ ਕੇਅਰ ਨੇ ਵੀ ਕਹਿ ਦਿੱਤਾ, ਈਵਨ ਐਸਟਰਾਜੈਨਿਕ ਵਾਲਿਆਂ ਨੇ ਕਹਿਤਾ ਕਿ ਤੁਸੀਂ ਹੋਰ ਕੋਈ ਲੋੜ ਨਹੀਂ ਤਾਂ ਲਵਾ ਸਕਦੇ ਹੋ, ਤਾਂ ਫਿਰ ਕੋਈ ਫਰਕ ਤਾਂ ਹੈ ਨਹੀਂ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੂੰਗਾ ਇੱਥੇ, ਮੈਨੂੰ ਪਿੱਛੇ ਜੇ ਕਿਸੇ ਸੱਜਣ ਨੇ ਇੱਕ ਵੀਡੀਓ ਦਿਖਾਈ ਜੀ, ਉਸ ਸੱਜਣ ਨੇ, ਮੈਂ ਦੱਸੂਗਾ ਐਥਨੀਸਿਟੀ ਕੀ ਹੈ ਕੀ ਨਹੀਂ ਹੈ, ਜਸਟ ਟਾਕ ਲਾਈਕ ਜਿਵੇਂ ਬੰਦੇ ਦਾ ਕੋਈ ਜੈਂਡਰ ਨਹੀਂ ਆ, ਕੋਈ ਐਥਨਿਕ ਰੇਸ ਰਿਲੀਜਨ ਨਹੀਂ ਗਾ, ਉਹ ਬੰਦੇ ਇੱਕ ਬੜੀ ਲੰਬੀ ਵੀਡੀਓ 15-20 ਮਿੰਟ ਦੀ ਬਣਾਈ ਜੀ। ਇਹ ਮੋਡਰਨਾ ਤੇ ਕੱਲ ਦੀ ਕੰਪਨੀ ਹੈ, ਅੱਜ mRNA ਬਣਾਉਣ ਲੱਗੀ ਹੈ, ਇਹਦਾ ਪਹਿਲਾਂ ਕੋਈ ਟਰੈਕ ਰੈਕਰਡ ਨਹੀਂ ਸੀ, ਇਹਨਾਂ ਨੇ ਕੋਈ ਟੈਸਟ ਨਹੀਂ ਕੀਤੇ, ਉਹਨੇ ਪੂਰਾ ਸਟੈਟਿਸਟਿਕ, ਤੇ ਜਿਹੜਾ ਬੰਦਾ ਮੈਨੂੰ ਦਿਖਾ ਰਿਹਾ ਸੀਗਾ ਉਹ ਕਨਵਿੰਸਡ ਆ ਕਿ ਆ ਜਿਹੜਾ ਪ੍ਰੋਪੇਗੈਂਡਾ ਵੈਕਸੀਨੇਸ਼ਨ ਦਾ ਸਾਰਾ ਗਲਤ ਹੈ, ਇਹਦੇ ਚ ਕੋਈ ਬੈਨੀਫਿਟ ਨਹੀਂਗਾ, ਇਹ ਗਵਰਨਮੈਂਟ ਦੀ ਚਾਲ ਆ। ਤੇ ਮੈਂ ਉਹਨੂੰ ਬੰਦੇ ਨੂੰ ਕਿਹਾ, ਮੈਂ ਕਿਹਾ ਯਾਰ ਜਿਹੜੇ ਸਾਇੰਟਿਸਟ ਦੋ ਤਰ੍ਹਾਂ ਦੇ ਆ, ਇੱਕ ਸਾਇੰਟਿਸਟ ਹੈ, ਇੱਕ ਫੇਕ ਸਾਇੰਟਿਸਟ ਹੈ, ਸੀਡੋ ਸਾਇੰਟਿਸਟ ਹੈ। ਜਿਹੜਾ ਰੀਅਲ ਸਾਇੰਟਿਸਟ ਹੈ ਉਹਨੇ ਤੁਹਾਨੂੰ ਸਿਰਫ ਇੱਕੋ ਗੱਲ ਕਹਿਣੀ ਹੈ, ਉਹਨੇ 2 ਅੱਖਰਾਂ 'ਚ ਖਤਮ ਕਰ ਦੇਣੀ ਹੈ ਕਿ mRNA of Moderna and mRNA of Pfizer one and same thing ਹੈ। ਹੁਣ ਜਿਸ ਬੰਦੇ ਨੇ ਆਪਣੇ ਨੂੰ ਸੀਡੋ ਜਾਂ ਫੇਕ ਜਾਂ ਫਾਲਸ ਸਾਇੰਟਿਸਟ ਪ੍ਰੂਵ ਕਰਨਾ ਹੈ, ਉਹਨੇ ਪਤਾ ਨਹੀਂ ਕਿੱਥੋਂ ਡਾਟਾ ਇਕੱਠਾ ਕਰਕੇ ਤੁਹਾਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਉਹਦੇ ਆਪਣੇ ਪੁਆਇੰਟ ਦੇ ਵਿੱਚ, ਉਹਦੇ ਆਪਣੇ ਮਨ ਦੇ ਵਿੱਚ ਤਾਂ ਸਟਰੋਂਗ ਹੈ ਨਹੀਂਗਾ ਉਹ, ਪਰ ਉਹਨੇ ਤੁਹਾਨੂੰ ਕਨਵਿੰਸ ਕਰਨ ਲਈ ਡਾਟਾ ਇਧਰੋਂ ਚੱਕ ਇਧਰੋਂ ਚੱਕ, ਉਹਨੇ ਸਾਰੀਆਂ ਚੀਜ਼ਾਂ ਉਹੀ ਲੱਭਣੀਆਂ ਜਿਹੜੀਆਂ ਉਹਦੇ ਵਿਊ ਪੁਆਇੰਟ ਨੂੰ ਸਪੋਰਟ ਕਰਦੀਆਂ, ਉਹਨੇ ਫਿਰ ਵੀਡੀਓ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰ ਦੇਣੀ, ਤੁਸੀਂ ਕਹਿਣਾ ਯਾਰ ਇਹ ਕਮਾਲ ਦੀ ਗੱਲ ਹੈ, ਯਾਰ ਬੰਦਾ ਬੜਾ ਇੰਟੈਲੀਜੈਂਟ ਹੈ। ਚੀਮਾ ਸਾਹਿਬ ਹੁੰਦਾ ਕੀ ਹੈ ਨਾ, ਕਿਸੇ ਵਿਅਕਤੀ ਦੀਆਂ ਵੇਵ ਨੈਗੇਟਿਵ ਠੀਕ ਹੈ ਨਾ, ਇੱਕ ਤੁਸੀਂ 2 ਬੰਦੇ ਆਪਾਂ ਕਿਤੇ ਖੜੇ ਆ ਨਾ ਜੀ, ਕੋਈ ਵਿਅਕਤੀ ਜਿਹੜਾ ਨੈਗੇਟਿਵ ਹੁੰਦਾ ਹਰ ਵੇਲੇ ਉਹ ਆ ਜਾਵੇ ਤਾਂ ਆਪਾਂ ਆਟੋਮੈਟਿਕਲੀ ਚਾਹੇ ਕਿਹਾ ਚਾਹੇ ਨਹੀਂ ਕਿਹਾ ਮਾਈਂਡ ਦੇ ਵਿੱਚ ਆ ਗਿਆ ਯਾਰ ਹੁਣ ਆ ਬੰਦਾ ਆ ਗਿਆ ਨਾ ਜੀ, ਠੀਕ ਹੈ ਨਾ। ਅੱਛਾ, ਜਿਹੜਾ ਬੰਦਾ ਪੋਜ਼ਿਟਿਵ ਆ, ਹਾਂਜੀ, ਜਦੋਂ ਉਹ ਵਿਅਕਤੀ ਤੁਹਾਨੂੰ ਕਿਤੇ ਮਿਲਦਾ ਜਾਂ ਤੁਸੀਂ ਉਸ ਕੋਲ ਜਾਂਦੇ ਹੋ ਜਾਂ ਕਿਤੇ ਵੀ ਗੱਲ ਹੁੰਦੀ, ਉਹ ਵਿਅਕਤੀ ਆਪ ਯਾਰ ਇਹ ਬੰਦਾ ਵਧੀਆ ਗੱਲ ਕਰੂਗਾ, ਤੁਹਾਨੂੰ ਫੀਲਿੰਗ ਆ ਜਾਂਦੀ, ਫੀਲਿੰਗ ਤੁਹਾਨੂੰ ਆ ਜਾਂਦੀ ਹੈ ਨਾ, ਈਵਨ ਤੁਹਾਨੂੰ ਬੰਦਾ ਨਾ ਵੀ ਜਾਣਦਾ ਹੋਵੇ, ਤੁਸੀਂ ਉਹਦੇ ਕੋਲ ਚਲੇ ਗਏ ਨਾ, ਹਾਂ, ਤੁਹਾਡੀ ਬੋਡੀ ਨੂੰ ਦੱਸ ਦੇਣਾ ਕਿ ਇਹ ਬੰਦਾ ਠੀਕ ਨਹੀਂ ਹੈ, ਹਾਂ, ਆਟੋਮੈਟਿਕਲੀ ਹੈ ਨਾ। ਤੇ ਫਿਰ ਜੇ ਵਿਅਕਤੀ ਤੁਹਾਨੂੰ ਨੈਗੇਟਿਵ ਦਿੰਦਾ ਤੇ ਅਸੀਂ ਆਪਣੇ ਆਪ ਨੂੰ ਸਟਰੋਂਗ ਰੱਖਣਾ। ਤੁਹਾਨੂੰ ਕੋਈ ਵੈਸੇ ਤੁਸੀਂ ਕਹਿ ਦਿੱਤਾ ਯਾਰ ਮੇਰੀ ਸਿਹਤ ਠੀਕ ਨਹੀਂ ਸੀ, ਬੁਖਾਰ ਚੜਿਆ ਸੀ 2 ਦਿਨ ਹੋ ਗਏ ਹੈ ਨਾ, ਅੱਛਾ ਬੁਖਾਰ ਚੜਿਆ ਕਿੰਨੇ ਦਿਨ ਹੋ ਗਏ, ਅੱਛਾ 2 ਦਿਨ ਹੋ ਗਏ, ਅੱਛਾ ਤੇ ਤੈਨੂੰ ਤੇਰਾ ਸਰੀਰ ਵੀ ਟੁੱਟਦਾ, ਉਹ ਕਹਿੰਦਾ ਹਾਂ ਸਰੀਰ ਵੀ ਟੁੱਟਦਾ ਹੈ ਨਾ, ਤੇ ਤੂੰ ਖਾ ਕੇ ਦੇਖਿਆ ਤਾਂ ਸਵਾਦ ਲੱਗਦਾ ਨਾ, ਕਹਿੰਦਾ ਟੇਸਟ ਫਰਕ ਪਿਆ, ਅੱਛਾ ਤੂੰ ਫਿਰ ਤੈਨੂੰ ਤਾਂ ਕਰੋਨਾ ਹੋ ਗਿਆ, ਅੱਛਾ ਫੋਨ ਤੇ ਕਹਿਤਾ ਜੀ ਉਹਨੂੰ, ਅੱਛਾ ਡਾਕਟਰ ਸਾਰੇ ਬਣ ਗਏ। ਜਦੋਂ ਬੰਦੇ ਨੂੰ ਬੁਖਾਰ ਚੜਦਾ ਨਾ ਵੈਸੇ ਹੀ ਬੁਖਾਰ ਚੜਦਾ, ਆ ਚਲੋ ਕੋਵਿਡ ਤਾਂ ਹੁਣ ਆਈ ਹੈ ਨਾ, ਵੈਸੇ ਬੰਦੇ ਨੂੰ ਬੁਖਾਰ ਚੜਦਾ ਤਾਂ ਉਹਦਾ ਸਰੀਰ ਵੀ ਟੁੱਟਦਾ, ਆਪਣੇ ਮੂੰਹ ਦਾ ਟੇਸਟ ਵੀ ਵਿਗੜਦਾ, ਆਪਾਂ ਨੂੰ ਦਾਲ ਸਬਜ਼ੀ ਸਵਾਦ ਨਹੀਂ ਲੱਗਦੀ, ਤੇ ਫਿਰ ਕਿੱਥੋਂ ਤੁਸੀਂ ਜੇ ਮਨ ਦੇ ਹਾਲਾਤ ਠੀਕ ਨਾ ਹੋਣ ਤਾਂ ਵੀ ਫੂਡ ਸਵਾਦ ਨਹੀਂ ਲੱਗਦਾ। ਜਦੋਂ ਬੰਦੇ ਨੂੰ ਤੈਨੂੰ ਕਰੋਨਾ ਆ ਹਨਾ, ਉਹ ਬੰਦਾ ਅੱਧਾ ਤੋਂ ਡੱਪਣ, ਸਹੀ ਗੱਲ, ਠੀਕ ਹੈ ਨਾ। ਫਿਰ ਮੇਰੇ ਵਰਗਾ ਜਾ ਕੇ ਫੋਨ ਨਹੀਂ ਕਰੂਗਾ ਤਾਂ ਫੋਨ ਤੇ ਭਾਜੀ ਧਿਆਨ ਰੱਖਿਓ ਆਪਣੀ ਸਿਹਤ ਦਾ, ਉਹ ਮੇਰਾ ਬੰਦਾ ਜਾਣਦਾ ਸੀਗਾ, ਆਹ ਦੇਖਿਆ ਤੁਸੀਂ ਜਾਣਦੇ ਨੂੰ, ਹਾਂਜੀ ਤੁਸੀਂ ਵੀ ਜਾਣਦੇ, ਇਹ ਨਹੀਂ ਚਲਾ ਗਿਆ, ਅੱਛਾ ਉਹ ਇਹਦਾ ਧਿਆਨ ਰੱਖਿਓ, ਇਹਨੂੰ ਲਾਈਟਲੀ ਨਾ ਲਿਓ, ਗੱਲ ਤਾਂ ਹੈਗੀ ਸਹੀ, ਲਾਈਟਲੀ ਨਹੀਂ ਲੈਣਾ ਚਾਹੀਦਾ, ਤੇ ਤੁਸੀਂ ਲਾਈਟਲੀ ਨਾ ਲਿਓ। ਤੇ ਆਹ ਆਪਾਂ ਨੂੰ ਬੰਦਾ ਜਾਣਦਾ ਸੀਗਾ, ਥੋੜੀ ਏਜ ਸੀ ਅਜੇ ਤਾਂ ਮਹੀਨੇ ਕੁ ਚਲਾ ਗਿਆ, ਉਹ ਜਿਹੜਾ ਬੰਦਾ ਬਿਮਾਰ ਸੀ ਉਹਨੂੰ ਤਕੜਾ ਕਰਨ ਲਈ ਹੋਰ ਬਿਮਾਰ ਕਰਤਾ। ਬਿਲਕੁਲ ਸਹੀ ਗੱਲ ਹੈ, ਇਸ ਲਈ ਕਹਿੰਦੇ ਆ ਆਪਣਾ ਮਨ ਤਕੜਾ ਰੱਖੋ, ਆਪਣੇ ਹਾਲਾਤ ਤੁਹਾਡੇ ਤੋਂ ਇਲਾਵਾ ਕੋਈ ਨਹੀਂ ਜਾਣਦਾ, ਫਾਲਤੂ ਇੱਧਰ ਉੱਧਰ ਸਲਾਹ ਲੈਣ ਨਾਲੋਂ ਜਾਂ ਦਾਦੀ ਦੇ ਨੁਸਖੇ ਲੈਣ ਨਾਲੋਂ ਚੰਗਾ ਕਿ ਜਿਹੜੇ ਕੁਆਲੀਫਾਈਡ ਡਾਕਟਰਸ ਹੈਗੇ ਆ ਉਹਨਾਂ ਨੂੰ ਕਾਲ ਕਰੋ। ਦਾਦੀ ਦੇ ਨੁਸਖੇ ਦਾ ਜ਼ਮਾਨਾ ਉਸ ਵੇਲੇ ਵਧੀਆ ਹੁੰਦਾ ਸੀ, ਕਿਉਂਕਿ ਉੱਥੋਂ ਕੀ ਪੂਰਾ ਹੋ ਵੀ ਗਿਆ ਬੰਦਾ ਤੇ ਖਬਰ ਨਹੀਂ ਸੀ ਬਾਹਰ ਨਿਕਲਦੀ, ਹਾਂ ਉਹੀ ਖਬਰ ਨਿਕਲ ਜਾਂਦੀ ਫਟਾਫਟ ਬਾਹਰ। ਹੁਣ ਤੇ ਹਰ ਇੱਕ ਬੰਦਾ ਰਿਪੋਰਟਰ ਬਣਿਆ ਫਿਰਦਾ, ਰਿਪੋਰਟਰ ਗੱਲ ਛੱਡ ਦਿਓ ਤੁਸੀਂ, ਕਈ ਬੰਦੇ ਸਾਰਾ ਦਿਨ ਉਹਨਾਂ ਦੀ ਸੇਵਾ ਹੀ ਇਹੀ ਹੈ,
ਜਿਹੜੀ ਵੀਡੀਓ ਉਹਨਾਂ ਕੋਲ ਆਉਂਦੀ ਆ ਉਹਨੇ ਅੱਗੇ ਭੇਜਣੀ ਹੈ। ਅੱਛਾ, ਮੈਂ ਹੁਣ ਕੋਈ ਬਲੌਕ ਕਰਤੇ ਹੋਇਆ ਕਿ ਹੁਣ 5 7 ਮਿੰਟ ਦੀ ਵੀਡੀਓ ਆਉਂਦੀ ਆ, ਜੇ ਤਾਂ ਕੋਈ ਕੰਮ ਦੀ ਹੋਵੇ ਦੈਨ ਇਟਸ ਓਕੇ। ਜਦੋਂ ਤੁਹਾਨੂੰ 5 6 ਵੀਡੀਓ, ਈਵਨ 10 ਵੀਡੀਓ 5 ਮਿੰਟ ਦੀਆਂ ਆਉਣੀਆਂ ਤਾਂ ਘੰਟਾ ਤੁਹਾਡਾ ਤਾਂ ਵੀਡੀਓ ਦੇਖਣ ਨੂੰ ਲੱਗ ਗਿਆ। ਇਹਦੇ ਕੋਲ ਦੇਖਣਾ ਬੜਾ ਮੁਸ਼ਕਿਲ ਹੈ। ਤੇ ਕੋਈ ਵੀਡੀਓ ਇਹੋ ਜਿਹੀ ਹੁੰਦੀ ਹੈ ਜਿਹੜੀ ਕਿ ਤੁਹਾਡੇ ਦਿਮਾਗ ਦੇ ਉੱਤੇ ਅਸਰ ਕਰਦੀ, 100% ਮਾੜਾ ਅਸਰ ਵੀ ਕਰਦੀ। ਠੀਕ ਆ, ਮੈਂ ਤਾਂ ਕਹਿੰਦਾ ਕੋਈ ਜਿਹੜੀ ਚੰਗੀ ਵੀਡੀਓ ਹੈ ਜਿਹਦੇ ਨਾਲ ਬੰਦੇ ਨੂੰ ਪੋਜ਼ਿਟਿਵ ਥਾਟਸ ਮਿਲਣ ਜੀ, ਉਹਦੇ ਚੰਗੀ ਗੱਲ ਹੋਵੇ, ਜਾਂ ਕਿਸੇ ਪਰਿਵਾਰ ਦੇ ਝਗੜੇ ਦੀ ਵੀਡੀਓ ਆਮ ਲੋਕੀ ਭੇਜਦੇ ਨੇ, ਮਾੜੀਆਂ ਬਣਾ ਕੇ ਭੇਜੀ ਜਾਂਦੇ ਨੇ। ਮੈਂ ਕਿਹਾ ਤੁਸੀਂ ਕਿਉਂ ਕਿਸੇ ਦੀ ਗੱਲ ਕਰਦੇ ਹੋ, ਹਨਾ? ਬਿਲਕੁਲ, ਠੀਕ ਹੈ ਨਾ। ਕਈਆਂ ਦੀ ਡਿਊਟੀ ਸਾਰਾ ਦਿਨ ਇਹੀ ਆ। ਹੁਣ ਤੱਕ ਇੱਕ ਤਾਂ ਆਈ ਬੜੇ ਕੁਛ ਗਿਆ ਨਾ, ਫੇਸਬੁੱਕ ਹੋ ਗਈ, WhatsApp ਹੋ ਗਿਆ, ਟਿਕਟੌਕ ਹੋ ਗਿਆ, ਕਿੰਨਾ ਕੁਛ ਹੋ ਰਿਹਾ ਹੈ ਨਾ। ਉਹ ਸਾਰੇ ਇੰਨੇ ਤੁਸੀਂ 5-6 ਪ੍ਰੋਗਰਾਮ ਲੋਡ ਕਰਕੇ ਬੈਠੇ, ਤੁਸੀਂ ਤਾਂ ਕੋਈ ਕੰਮ ਹੀ ਨਹੀਂ ਕਰ ਸਕਦੇ। ਬਿਲਕੁਲ ਨਹੀਂ ਕੰਮ ਕਰ ਸਕਦੇ। ਤੇ ਪਿੱਛੇ ਕੀ ਹੋਇਆ, ਕਿਸੇ ਨੇ ਮੈਸੇਜ ਭੇਜਿਆ WhatsApp ਦੇ ਉੱਤੇ, ਗਰੁੱਪ 'ਚ ਪਾਇਆ ਮੈਸੇਜ, ਉਹ ਲਿਖਿਆ ਸੀਗਾ ਕਿ ਕੋਈ ਹਸਬੈਂਡ ਵਾਈਫ ਮਰ ਗਏ ਆ ਤੇ 4 ਕਿਡਨੀਆਂ ਜਿਹੜੀਆਂ ਡੋਨੇਸ਼ਨ ਲਈ ਅਵੇਲੇਬਲ ਆ, ਤੇ ਜੇ ਕਿਸੇ ਨੂੰ ਚਾਹੀਦਾ ਤੇ ਪਲੀਜ਼ ਉਹ ਦੱਸ ਦਿਓ ਤੇ ਇਹ ਮੈਸੇਜ ਨੂੰ ਅੱਗੇ ਫਾਰਵਰਡ ਕਰ ਦਿਓ। ਮੈਂ ਸੱਜਣ ਨੂੰ ਕਮੈਂਟ ਕੀਤਾ, ਉਹਨੂੰ ਰਿਪਲਾਈ ਕੀਤਾ ਪੋਸਟ ਨੂੰ ਕਿ ਇਹ ਜਿਹੜੀ ਹੈ ਨਾ, ਇਹ ਸਪੈਮ ਪੋਸਟ ਆ। ਉਹਨੂੰ ਵੀ ਕਿਸੇ ਤੋਂ ਆਈ ਹੋਣੀ? ਹਾਂਜੀ, ਕਿਸ ਤੋਂ ਆਈ, ਪਰ ਸ਼ੇਅਰ ਤਾਂ ਉਹਨੇ ਕੀਤੀ ਨਾ ਜੀ। ਮੈਂ ਕਿਹਾ ਇਹ ਸਪੈਮ ਪੋਸਟ ਆ, ਇਹਨੂੰ ਸ਼ੇਅਰ ਕਰਨ ਤੋਂ ਪਹਿਲਾਂ ਥੋੜਾ ਸੋਚ ਲਿਆ ਕਰੋ। ਉਹਨੇ ਕਹਿੰਦਾ ਜੀ ਮੈਂ ਉਸ ਬੰਦੇ ਨੂੰ ਕਾਲ ਵੀ ਕੀਤੀ ਜਿਹਦੇ ਨੰਬਰ ਦਿੱਤੇ ਆ, ਤੇ ਉਹਨਾਂ ਨੇ ਕਿਹਾ ਕਿ ਇਹ ਜੈਨੂਇਨ ਹੈ। ਮੈਂ WhatsApp ਦੇ ਉੱਤੇ ਡੋਨਰ ਜਾਂ ਰਿਸੀਵਰ ਨਹੀਂ ਲੱਭਦੇ। ਹਰ ਇੱਕ ਹਸਪਤਾਲ ਦੇ ਕੋਲ ਇੱਕ ਡਾਟਾਬੇਸ ਆਲਰੇਡੀ ਹੈਗਾ। ਜੋ ਐਕਸੀਡੈਂਟ ਹੋਇਆ, ਬੰਦੇ ਮਰੇ ਆ, ਰੋਡ ਦੇ ਉੱਤੇ ਪਏ ਆ, ਤੇ ਉਹਨਾਂ ਦੇ ਕਿਡਨੀ ਹੈ ਨਹੀਂ ਕਿ ਉਹਨਾਂ ਨੇ ਉੱਥੇ ਸੜਕ ਦੇ ਲੋਕਾਂ ਨੇ ਚੱਕ ਲੈਣੀ, ਉਹ ਹਸਪੀਟਲ ਜਾਣਗੇ, ਹਸਪੀਟਲ ਵਾਲਿਆਂ ਕੋਲ ਡਾਟਾਬੇਸ ਕ੍ਰੀਏਟਡ ਆ, ਉਹਨਾਂ ਨੇ ਟਿਸ਼ੂ ਮੈਚ ਕਰਨੇ ਆ, 36 ਚੀਜ਼ਾਂ ਮੈਚ ਕਰਨੀਆਂ। ਫਿਰ ਉਹਨਾਂ ਨੇ ਜਿਹੜੇ ਲਿਸਟ ਤੇ ਡੋਨਰ ਰਿਸੀਵਰ ਬੈਠੇ ਆ ਜਿਨ੍ਹਾਂ ਨੂੰ ਚਾਹੀਦੀ ਹੈ ਕਿਡਨੀਜ਼ ਵਗੈਰਾ, ਉਹਨਾਂ ਨੇ ਆਪਣੇ ਆਪ ਉਹਨਾਂ ਨੂੰ ਕੰਟੈਕਟ ਕਰ ਦੇਣਾ ਕਿ ਵਿਦਿਨ 2 ਆਵਰ or 4 ਆਵਰ ਹਸਪੀਟਲ ਐਡਮਿਟ ਹੋ ਜਾਓ, ਤੁਹਾਨੂੰ ਕਿਡਨੀ ਟ੍ਰਾਂਸਪਲਾਂਟ ਕਰਨੀ। ਕਹਿੰਦਾ ਨਹੀਂ ਜੀ ਤੁਸੀਂ ਇਦਾਂ ਹੀ ਕਰੀ ਜਾਣਾ। ਮੈਂ ਫਿਰ ਕੀਤਾ, ਮੈਂ ਉਹਦੀ ਪੋਸਟ ਨੂੰ ਪੂਰੀ ਕਾਪੀ ਕਰਕੇ ਗੂਗਲ ਤੇ ਪਾਤਾ। ਯਕੀਨ ਮੰਨਿਓ 2015 ਦਾ ਉਹ ਸਕੈਮ ਚੱਲ ਰਿਹਾ। ਐਗਜ਼ੈਕਟ ਪੋਸਟ, ਡਿਟੋ ਕਾਪੀ, ਸੇਮ ਨੇਮ, ਐਵਰੀਥਿੰਗ ਸੇਮ। ਪੈਸੇ ਮੰਗਾਉਣੇ, ਉਹ ਮੈਂ ਲਿੰਕ ਕਰਕੇ ਵਾਪਸ ਭੇਜਿਆ ਬੰਦੇ ਨੂੰ। ਮੈਂ ਭਾਈ ਆਪ ਪੜ੍ਹ ਲਾ। ਫਿਰ ਉਹ ਕਹਿੰਦਾ ਆਈ ਨੈਵਰ ਨਿਊ ਦੈਟ। ਕਿਹਦੀ ਰਿਸਪੌਂਸਿਬਿਲਿਟੀ ਹੈ ਜਦੋਂ ਤੁਸੀਂ ਕੋਈ ਇਦਾਂ ਦਾ ਮੈਸੇਜ ਆਉਂਦਾ ਹੈ? ਹੁਣ 100 ਬੰਦਾ ਤੁਹਾਡੇ ਗਰੁੱਪ 'ਚ ਹੈ, 100 ਬੰਦਿਆਂ ਕੋਲ ਮੈਸੇਜ ਪਹੁੰਚ ਗਿਆ, ਇੱਕ ਤਾਂ ਕੁੰਡੀ ਫਾਸੀ ਜਾਣੀ ਨਾ। ਕੁੰਡੀ ਫਾਸੀ, ਤੁਸੀਂ ਉਹਨੂੰ ਵੈਰੀਫਾਈ ਕਰਨ ਦੀ ਰਿਸਪੌਂਸਿਬਿਲਿਟੀ ਹੈ। ਅੱਛਾ, ਉਹ ਬੰਦੇ ਨੂੰ ਉਹਨਾਂ ਨੇ ਪੈਸੇ ਭੇਜ ਦਿੱਤੇ, ਕਿਹਨੇ ਕਿਡਨੀ ਲੱਭਣੀ, ਕਿਹਨੇ ਕਿੱਥੇ ਕਰਨਾ, ਕੌਣ ਲੱਭਣਾ, ਕੋਈ ਡੋਨੇਸ਼ਨਾਂ ਜਾਂ ਕੋਈ ਚੀਜ਼ਾਂ ਸੋਸ਼ਲ ਮੀਡੀਆ ਥਰੂ ਭੇਜਣ ਦਾ ਤੁਕ ਹੀ ਨਹੀਂ ਮੰਨਦਾ। ਚੀਮਾ ਸਾਹਿਬ, ਆਨਲਾਈਨ ਸਕੈਮ ਤਾਂ ਇੰਨੇ ਹੋ ਗਏ ਨਾ ਜੀ। ਆ ਪਿਛਲੇ ਦਿਨੀ ਆਪਣੇ ਵੀ 16 ਕੁ ਬੰਦੇ ਫੜੇ ਗਏ ਨੇ। ਇੱਕ ਤਾਂ ਇੱਥੇ ਸਰ ਉਹ ਮੇਲ ਚੋਰੀ ਕਰਦੇ, ਇੱਕ ਤਾਂ ਮੇਲ ਸੀ, ਇੱਕ ਬੈਂਕ ਚੋਰੀ ਕਰਨ ਗਏ ਸੀ, 3 ਬੰਦੇ ਬਾਹਰ ਖੜੇ ਸੀ, ਇੱਕ ਅੰਦਰ ਚਲਾ ਗਿਆ। ਕਿੰਨੀ ਮੰਦਭਾਗੀ ਖਬਰ ਹੈ। ਹਾਈਵੇ 50 ਤਾਂ ਕੈਸਲੋਕ ਤੇ ਰਾਣਾ ਸਿੱਧੂ ਨੇ ਮੈਨੂੰ ਵੀਡੀਓ ਭੇਜੀ ਸੀ, ਤੇ ਉਹ ਉੱਥੇ ਚਲੇ ਗਏ। ਜਿਹੜਾ ਹੁਣ ਆਹ ਆਨਲਾਈਨ ਸਕੈਮ ਗੱਲ ਕਰਦੇ ਆ, ਇੰਨਾ ਜ਼ਿਆਦਾ ਹੈ ਜੀ ਕਿ ਕਿਸੇ ਆਪਣੇ 2 ਲੜਕਿਆਂ ਨੇ ਕੈਨੇਡਾ ਦੀ ਔਰਤ ਨੂੰ ਭੇਜਿਆ ਸੀ ਪਹਿਲਾਂ ਵੀ $10,000 ਕੈਸ਼ ਫੜਾ ਜਾ, ਸੀਆਰਏ ਤੋਂ ਕਾਲ ਕਰਦੇ। ਉਹ ਅਕਸਰ ਹੀ ਬੜਾ ਹੋਇਆ ਸਕੈਮ, ਉਹ ਤੇ ਉਹ ਪੈਸੇ ਫਲਾਣੇ ਐਡਰੈਸ ਡਿਲੀਵਰ ਕਰਦੇ। ਉਹ ਔਰਤ ਵਿਚਾਰੀ ਓਲਡ ਸੀ, ਉਹ $10,000 ਦੇ ਕੇ ਉਹਨੂੰ ਪੁਲਿਸ ਕਾਲ ਕਰਤੀ ਵੀ ਐਸ ਘਰ ਮੈਂ $10,000 ਦੇ ਕੇ ਆਈ ਹਾਂ। ਉਹਨੇ 2 ਹੀ ਆਪਣੇ ਮੁੰਡੇ ਫੜ ਲਏ ਪੁਲਿਸ ਨੇ। ਕਿੱਡੀਆਂ ਮਾੜੀਆਂ ਗੱਲਾਂ ਨੇ, ਅਸੀਂ ਕਿਹੜੇ ਚੱਕਰਾਂ 'ਚ ਪੈ ਗਏ। ਪਰ ਗੱਲ ਇਹ ਜੀ, ਜੇ ਆਪਣੇ ਮਨ 'ਚ ਕੋਈ ਡਰ ਹੈਗਾ ਸੀ ਤਾਂ ਹੀ ਇਹਨਾਂ ਚੀਜ਼ਾਂ ਨੂੰ ਕੰਮ ਕਰਦੇ ਨੇ। ਜੇ ਤੁਹਾਨੂੰ ਕਹਿੰਦਾ ਹੈ ਕਿ ਤੁਹਾਡੀ ਇਮੀਗ੍ਰੇਸ਼ਨ ਗਲਤ ਹੈ, ਇਮੀਗ੍ਰੇਸ਼ਨ ਤੋਂ ਫੋਨ ਆ ਰਿਹਾ, ਤੁਹਾਨੂੰ ਇਸੇ ਅਰੈਸਟ ਕਰਨ ਲਈ RCM ਵੀ ਭੇਜ ਦਿੱਤੀ ਹੈ, ਮੈਨੂੰ ਪਤਾ ਨਾ ਕਿ ਮੈਂ ਸਕੈਮ ਨਹੀਂ ਕੀਤਾ, ਮੈਂ ਕਿਉਂ ਕਿਸੇ ਨੂੰ ਪੈਸੇ ਦੇਣ ਜਾਊਂਗਾ? ਮੈਂ ਤਾਂ ਕਹੂੰਗਾ ਭਰਾਵਾ ਤੂੰ ਐਂ ਕਰ, ਪੁਲਿਸ ਭੇਜ ਦੇ, ਮੈਂ ਉਹਦੇ ਨਾਲ ਡਾਇਰੈਕਟ ਗੱਲ ਕਰ ਲੈਣਾ, ਉਹ ਜ਼ਿਆਦਾ ਸੌਖਾ ਕੰਮ ਹੈ। ਕਿਤੇ ਕੁਝ ਵੀ ਨਹੀਂ ਹੋਣਾ, ਕੀ ਹੋ ਜਾਊਗਾ? ਕੋਈ ਮੇਰੀ ਗੱਲ ਸੁਣੋ, ਬਟ ਅਸੀਂ ਲੋਕਾਂ ਨੂੰ ਹਰ ਵੇਲੇ ਇਹੀ ਅਵੇਅਰ ਕਰਦੇ ਹਾਂ ਕਿ ਤੁਹਾਨੂੰ ਕੋਈ ਕਿਸੇ ਨੇ ਆ ਕੇ ਨਹੀਂ ਫੜਨਾ। ਜੇ ਤੁਸੀਂ ਟੈਕਸ ਦੇ ਜਿੰਨੇ ਮਰਜ਼ੀ ਪੈਸੇ ਦੇਣੇ ਹੋਣ, ਪਹਿਲਾਂ ਤੁਹਾਨੂੰ ਵਾਰਨਿੰਗ ਆਉਂਦੀ ਆ, ਉਸ ਤੋਂ ਬਾਅਦ ਉਹ ਵੀ ਜਿਹੜੀ ਮੇਰੇ ਖਿਆਲ 'ਚ HST ਜਿਨ੍ਹਾਂ ਦੀ ਬਿਹਾਈਂਡ ਆ, ਜਾਂ ਰੈਵਨਿਊ ਕੱਢਣ ਦਾ ਟੈਕਸ ਦੇ ਪੈਸੇ ਦੇਣੇ ਆ, ਠੀਕ ਹੈ, ਅਰੈਸਟ ਹੁੰਦੇ ਆ, ਬਟ ਉਹ ਕਿਸੇ ਸਮੇਂ ਤੇ ਜਦੋਂ ਐਂਡ ਆ ਜਾਂਦਾ, ਲੋਕਾਂ ਨੇ ਪੈਸੇ ਨਹੀਂ ਦਿੱਤੇ ਕਈ ਸਾਲ ਤੋਂ, ਦੈਨ ਜਿਹੜਾ ਬੰਦਾ ਐਵਰੀ ਈਅਰ ਟੈਕਸ ਫਾਈਲ ਕਰਦਾ, ਬਿਜ਼ਨਸ ਅਪ ਟੂ ਡੇਟ ਰੱਖਦਾ, ਉਹਨੂੰ ਤਾਂ ਉਹ ਪ੍ਰੋਬਲਮ ਹੀ ਹੈ ਨਹੀਂ। ਬਿਲਕੁਲ ਨਹੀਂ। ਨਾਲ ਆਪਾਂ ਜਿਹੜੇ ਦੇਸ਼ 'ਚ ਹੈਗੇ ਆ ਦੋਸਾਂਝ ਸਾਹਿਬ, ਉੱਥੇ ਸਿਸਟਮ ਇੰਨੇ ਸੋਹਣੇ ਸੈੱਟ ਹੋਏ ਆ ਕਿ ਇੱਦਾਂ ਦੇ ਟੁੱਚੀਆਂ ਹਰਕਤਾਂ ਕਰਕੇ ਸਰਕਾਰ ਪੈਸਾ ਇਕੱਠਾ ਨਹੀਂ ਕਰਦੀ। ਉਹ ਜਿਵੇਂ ਤੁਸੀਂ ਗੱਲ ਕੀਤੀ ਹੈ, ਤੁਹਾਨੂੰ ਪ੍ਰੋਪਰ ਵਾਰਨਿੰਗ ਦੇ ਕੇ ਇਨਫੋਰਮ ਤੋਂ ਬਾਅਦ
ਪੂਰਾ ਪ੍ਰੋਸੀਜਰ ਫੋਲੋ ਕਰਨ ਤੋਂ ਬਾਅਦ ਹੀ ਤੁਹਾਡੇ ਤੇ ਨੈਕਸਟ ਸਟੈਪ ਲੈਣਗੇ। ਇਹ ਨਹੀਂ ਕਹਿਣਗੇ ਡਾਕਖਾਨੇ ਜਾ ਕੇ ਤੇ ਉੱਥੇ ਆਸ ਨੰਬਰ ਦੇ ਉੱਤੇ ਇੰਨੇ ਪੈਸੇ ਟ੍ਰਾਂਸਫਰ ਕਰ ਦਿਓ। ਗਵਰਨਮੈਂਟ ਵਿਲ ਨੈਵਰ ਐਵਰ ਸੇ ਦੈਟ, ਕਦੀ ਵੀ ਨਹੀਂ ਕਹਿੰਦੇ। ਸਾਰੇ ਬੈਂਕ ਕਹਿੰਦੇ ਆ ਕਿ ਅਸੀਂ ਤੁਹਾਨੂੰ ਕੋਈ ਇਹੋ ਜਿਹੀ ਈਮੇਲ ਨਹੀਂ ਪਾਉਂਦੇ, ਜੇ ਤੁਹਾਨੂੰ ਕੋਈ ਈਮੇਲ ਆਉਂਦੀ ਹੈ ਬਲਕਿ ਸਾਨੂੰ ਭੇਜੋ ਤਾਂ ਕਿ ਅਸੀਂ ਉਹਨੂੰ ਆਪਣੇ ਜਿਹੜਾ ਸਾਡਾ ਸਪੈਮ ਡਿਪਾਰਟਮੈਂਟ ਆ ਉਹਨੂੰ ਐਨਾਲਾਈਜ਼ ਕਰਕੇ ਬਾਕੀ ਲੋਕਾਂ ਨੂੰ ਇਨਫੋਰਮ ਕਰ ਸਕੇ ਤੇ ਆਪਣੇ ਜਿਹੜੇ ਉਹਨਾਂ ਸਿਕਿਉਰਿਟੀ ਉਹਨਾਂ ਨੂੰ ਸਟਰੋਂਗ ਕਰ ਸਕੇ। ਉਹ ਹੁੰਦਾ ਕੀ ਹੈ ਨਾ, ਜਦੋਂ ਤੁਹਾਨੂੰ ਕਾਲ ਆਉਂਦੀ ਹੈ ਤਾਂ ਉਹ ਕਾਲ ਆਉਂਦੀ ਆ, ਪਹਿਲਾਂ ਉਹ ਤੁਹਾਨੂੰ ਇਹੀ ਕਹਿੰਦੇ ਆ ਕਿ ਸਰਵਿਸ ਕੈਨੇਡਾ ਤੋਂ ਅਸੀਂ ਤੁਹਾਨੂੰ ਕਾਲ ਕਰਦੇ ਹਾਂ ਜੀ, ਤੇ ਤੁਹਾਡਾ ਸੋਸ਼ਲ ਇੰਸ਼ੋਰੈਂਸ ਨੰਬਰ ਜਿਹੜਾ ਸੀ ਜੇ ਹੋ ਗਿਆ ਉਹ ਹੋ ਗਿਆ, ਤੇ ਪ੍ਰੈਸ 1 ਜੀ, ਤੇ ਜਦੋਂ ਪ੍ਰੈਸ 1 ਕਰਤਾ ਤੇ ਫਿਰ ਤੁਹਾਨੂੰ ਮੋਹਰਿਓਂ ਵਿਅਕਤੀ ਜਿਹੜਾ ਬੋਲਦਾ ਜੈਸ ਮੇ ਹੈਲਪ ਯੂ ਜੀ, ਓਕੇ ਵੀ ਕਾਲ ਤਾਂ ਤੁਸੀਂ ਕੀਤੀ ਆ, ਸਾਨੂੰ ਕਾਹਦੇ ਪੁੱਛਦੇ ਹੋ, ਹਾਊ ਆਈ ਕੈਨ ਹੈਲਪ ਯੂ, ਹੈ ਨਾ। ਤੇ ਮੈਂ ਪ੍ਰੈਸ 1 ਕਰਕੇ ਪਤਾ ਕੀ ਕਰਦਾ, ਉਹ ਮੈਂ ਕਿਹਾ ਭਾਜੀ ਕਿਉਂ ਤੁਸੀਂ ਹਟਦੇ ਨਹੀਂ ਹੈਗੇ, ਹੈ ਨਾ, ਕਿਉਂ ਪੁੱਠੇ ਕੰਮ ਕਰਦੇ। ਪੰਜਾਬੀ ਦੀ ਗੱਲ ਕਰੋ ਸਾਰੇ, ਮੈਂ ਬੋਲਦਾ ਪੰਜਾਬੀ, ਹੁਣ ਉਹ ਤੁਸੀਂ ਹੈਗੇ ਪੰਜਾਬੀ ਆ, ਹੈ ਨਾ। ਮੈਂ ਕਿਹਾ ਯਾਰ ਕਿਉਂ ਤੁਸੀਂ ਲੋਕਾਂ ਨੂੰ ਫਸਾਉਣੇ ਹੈ, ਮਤਲਬ ਹੈ ਨਾ। ਤੇ ਮੈਂ ਕਿਹਾ ਯਾਰ ਬੰਦ ਕਰੋ, ਇਹ ਅਗਲਾ ਫੋਨ ਕਰ ਦਿੰਦਾ, ਹੈ ਨਾ। ਮੋਸਟਲੀ ਪੰਜਾਬੀ ਨੇ, ਕਿਉਂਕਿ ਦੂਜੇ ਮੁਲਕਾਂ ਦੇ ਵਿੱਚ, ਇੰਡੀਆ ਪਾਕਿਸਤਾਨ ਦੇ ਵਿੱਚ ਲੋਕ ਬੈਠੇ ਨੇ, ਉੱਥੋਂ ਰਾਤ ਨੂੰ ਸਿਸਟਮ ਸੈੱਟ ਕੀਤਾ ਹੋਇਆ ਜੀ ਕਿ ਫੋਨ ਸਿਸਟਮ ਹੁਣ ਸਾਰਾ ਆਨਲਾਈਨ ਹੈ ਸਾਰਾ, ਤੇ ਉੱਥੋਂ ਕਾਲ ਆਉਂਦੀ ਤੁਹਾਨੂੰ ਜੀ, ਠੀਕ ਹੈ ਨਾ। ਜਦੋਂ ਉਹ ਆਨਸਰਿੰਗ ਤੇ ਤੁਸੀਂ ਇੱਕ ਦੱਬ ਦਿੱਤਾ ਤਾਂ ਉਹਨਾਂ ਕੋਲੇ ਰਿੰਗ ਚੱਲ ਜਾਣੀ, ਉਹਨਾਂ ਨੇ ਕਾਲ ਚੱਕ ਲਈ। ਉਹ ਨਾਮ ਵੀ ਬੜੇ ਟਿਪੀਕਲ ਹੈ ਜੀ, ਡੇਵਿਡ, ਨਹੀਂ ਕੁਝ ਨਹੀਂ, ਨਾਮ ਲੈਂਦੇ ਨਹੀਂ, 4-5 ਨਾਮ ਉਹ ਤੁਹਾਨੂੰ ਪੁੱਛਦੇ, ਤੁਹਾਡਾ ਨਾਮ ਪੁੱਛ ਲਿਆ, ਤੁਹਾਡਾ ਬੰਦੇ ਨਾਂ ਦੱਸਤਾ, ਅਸੀਂ ਇਨਫੋਰਮੇਸ਼ਨ ਸਾਰੀ ਦੇ ਦਿੰਦੇ ਹਾਂ। ਮੈਂ ਕਿਸੇ ਨੂੰ ਕਾਹਦੀ ਇਨਫੋਰਮੇਸ਼ਨ ਦੇਣੀ ਆ, ਉਹਦੀ ਵਜ੍ਹਾ ਨਾ ਜੀ ਕਿ ਸਾਨੂੰ ਆਪਣੇ ਅੰਦਰ ਦਾ ਡਰ ਮਾਰ ਜਾਂਦਾ ਤੇ ਇਨਫੋਰਮੇਸ਼ਨ ਤੁਹਾਡੇ ਘਰੋਂ ਹੀ ਬਾਹਰ ਨਿਕਲਦੀ ਹੈ ਜੀ। ਜਦੋਂ ਸਾਡੇ ਕੋਲ ਇੰਪੋਰਟੈਂਟ ਡਾਕੂਮੈਂਟੇਸ਼ਨ ਆਉਂਦੇ, ਚਿੱਠੀਆਂ ਆਉਂਦੀਆਂ, ਅਸੀਂ ਉਹਨੂੰ ਇਦਾਂ ਹੀ ਚੱਕ ਕੇ ਰੀਸਾਈਕਲ ਸਿੱਟ ਦਿੰਦੇ ਆ। ਇੱਕ ਪੂਰੀ ਇੰਡਸਟਰੀ ਆ ਜਿਹੜੀ ਕਿ ਉਹਨਾਂ ਚਿੱਠੀਆਂ 'ਚੋਂ ਤੁਹਾਡੇ ਡਿਟੇਲ ਲੱਭਦੀ ਹੈ, ਤੁਹਾਡੇ ਐਡਰੈਸ ਤਾਂ ਮਿਲ ਗਿਆ ਉਹਨਾਂ ਨੂੰ ਸਾਰਾ ਕੁਝ। ਉਹਨਾਂ ਨੇ ਕਹਿਣਾ ਹੈ ਮਿਸਟਰ ਦਸਾਂਝ, ਤੁਸੀਂ ਕਹਿਣਾ ਹਾਂਜੀ ਮਿਸਟਰ ਦਸਾਂਝ, ਸਰ ਦਿਸ ਇਜ਼ ਯੋਰ ਐਡਰੈਸ, ਕੈਨ ਯੂ ਕਨਫਰਮ ਯੋਰ ਐਡਰੈਸ, ਤੁਸੀਂ ਕਹਿਣਾ ਜੀ ਕਨਫਰਮ ਐਡਰੈਸ ਆ। ਤੁਹਾਡਾ ਕ੍ਰੈਡਿਟ ਕਾਰਡ ਦੀ ਸਟੇਟਮੈਂਟ ਸਿੱਟੀ, ਉਹਨੇ ਕਹਿੰਦਾ ਲਾਸਟ 4 ਡਿਜਿਟ ਵੀ ਕ੍ਰੈਡਿਟ ਕਾਰਡ ਨੰਬਰ ਦੇ, ਤੁਸੀਂ ਕਹਿਣਾ ਹਾਂਜੀ ਹੈਗੇ ਆ। ਕਹਿੰਦਾ ਵੀ ਆਰ ਸਪੀਕਿੰਗ ਫਰਮ CRA ਔਰ ਸਰਵਿਸ ਕੈਨੇਡਾ, ਵੀ ਵਾਂਟ ਟੂ ਵੈਲੀਡੇਟ ਯੋਰ ਇਨਫੋਰਮੇਸ਼ਨ, ਵੀ see a hit on your account, can you verify your PIN ਨੰਬਰ। ਬਸ ਉਹ ਸਿਨ ਨੰਬਰ ਵੈਰੀਫਾਈ ਕੀਤਾ ਨਹੀਂਗਾ ਤੇ ਉਸ ਤੋਂ ਬਾਅਦ ਰੱਬ ਰਾਖਾ, ਅਸੀਂ ਆਪੇ ਹੀ ਇਨਫੋਰਮੇਸ਼ਨ ਦੇਤੀ, ਆਪੇ ਦੇਤੀ, ਕਾਰਡ ਨੰਬਰ ਵੀ ਅਸੀਂ ਖੁਦ ਦੇ ਦਿੰਦੇ ਆ। ਦੇ ਕਮ ਵਿਦ 75% ਇਨਫੋਰਮੇਸ਼ਨ, ਤੁਹਾਡੇ ਤੋਂ 25% ਤੁਹਾਡੇ ਤੋਂ ਲੈ ਲੈਂਦੇ। ਬਾਕੀ ਹੁੰਦਾ ਕੀ ਹੈ, ਐਡਰੈਸ ਉਹਨਾਂ ਕੋਲੇ ਹੁੰਦਾ, ਬਾਕੀ ਕੁਝ ਜਿਹੜੇ ਸੇਲਜ਼ ਪਰਸਨ ਨੇ ਕੁਝ ਨਾ ਕੁਝ ਤੁਹਾਨੂੰ ਵੇਚਦੇ ਨੇ, ਜਦੋਂ ਵੇਚਦੇ ਨੇ ਉਹ ਜੈਸ ਕਹੋ, ਜਦੋਂ ਤੁਸੀਂ ਜੈਸ ਕਹਿਤਾ ਉਸ ਤੋਂ ਬਾਅਦ ਫਿਰ ਤੁਸੀਂ ਜਾਣੋ ਤੁਹਾਡਾ ਕੰਮ ਜਾਣੇ, ਉਹਨਾਂ ਨੇ ਤੁਹਾਡੇ ਘਰ ਇਨਵੌਇਸ ਭੇਜ ਦੇਣੀ। ਸਹੀ ਗੱਲ, ਬਹੁਤ ਸਾਰੇ ਲੋਕਾਂ ਕੋਲ ਵੈਕਿਊਮ ਲੱਗੇ, ਕਈਆਂ ਦੀ 에ਅਰ ਕੰਡੀਸ਼ਨ ਲੱਗਾ ਵੀ ਨਹੀਂ ਸੀ, ਉਹਨੂੰ 에ਅਰ ਕੰਡੀਸ਼ਨ ਦੀ ਇਨਵੌਇਸ ਆ ਗਈ, $2500 ਦੀ ਬੰਦੇ ਨੂੰ ਇਨਵੌਇਸ ਆ ਗਈ। ਉਹ ਕਹਿੰਦਾ ਯਾਰ ਮੈਂ ਤਾਂ ਕਦੀ ਕਿਹਾ ਨਹੀਂ। ਮੈਂ ਕਿਹਾ ਨਹੀਂ ਕਿਸੇ ਨਾ ਕਿਸੇ ਤੁਹਾਡੇ ਘਰ ਚੋਂ ਜੈਸ ਗਿਆ ਹੋਣਾ ਜੀ, ਕਿਉਂਕਿ ਅੱਗੇ ਘਰ ਦੇ ਫੋਨਾਂ ਦੇ ਉੱਤੇ ਇਹ ਫੋਨ ਆਉਂਦੇ ਸੀ, ਹੁਣ ਘਰ ਦਾ ਫੋਨ ਮੋਸਟ ਲੋਕਾਂ ਕੋਲ ਹੈ ਹੀ ਨਹੀਂ। ਤੁਹਾਡੀ ਗੱਲ ਤੋਂ ਮੈਨੂੰ ਇੱਕ ਬੜੀ ਇੰਪੋਰਟੈਂਟ ਗੱਲ ਯਾਦ ਆ ਗਈ ਹੈ, ਸ਼ਾਇਦ ਸੁਣਨ ਵਾਲਿਆਂ ਦੇ ਕੰਮ ਆ ਜਾਏ, ਕਿ ਜਦੋਂ ਤੁਸੀਂ ਆਪਣੇ ਨਵੇਂ ਮਕਾਨ 'ਚ ਮੂਵ ਕਰਦੇ ਹੋ, ਆਮ ਤੌਰ ਤੇ ਫਸਟ ਟਾਈਮ ਹੋਮ ਬਾਇਰ ਨਾਲ ਜ਼ਿਆਦਾ ਹੁੰਦਾ, ਸਬਸੀਕੁਐਂਟ ਬਾਇਰ ਥੋੜੇ ਸਮਝ ਜਾਂਦੇ ਉਸ ਚੀਜ਼ ਨੂੰ। ਹੋ ਸਕਦਾ ਤੁਹਾਡੇ ਘਰ ਦੇ ਬਾਹਰ ਕੋਈ ਬੰਦਾ ਦਸਤਕ ਦੇਵੇ, ਤੁਹਾਡੀ ਬੈਲ ਰਿੰਗ ਕਰੇ ਤੇ ਕਹੇ ਜੀ ਅਸੀਂ ਸਰਵਿਸ ਪ੍ਰੋਵਾਈਡ ਕਰਦੇ ਹਾਂ, ਵਧਾਈਆਂ ਤੁਸੀਂ ਮਕਾਨ ਨਵਾਂ ਲਿਆ, ਅਸੀਂ ਤੁਹਾਡੀ ਫਰਨੈਸ ਵਗੈਰਾ ਚੈੱਕ ਕਰਨੀ ਚਾਹੁੰਦੇ ਹਾਂ ਕਿ ਸਭ ਠੀਕ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਜਦੋਂ ਤੁਸੀਂ ਉਹਨਾਂ ਨੂੰ ਘਰ ਦੇ ਅੰਦਰ ਵਾਰਡ ਲਿਆ ਤੇ ਤੁਹਾਨੂੰ ਇਨਵੌਇਸ ਦੇਣ ਦੀ ਜ਼ਰੂਰਤ ਨਹੀਂ ਕਿ ਉਹਨਾਂ ਨੂੰ, ਜਾਂ ਆਪਣਾ ਅਕਾਊਂਟ ਨੰਬਰ ਦੇਣ ਦੀ ਜ਼ਰੂਰਤ ਨਹੀਂ ਕਿ ਉਹਨਾਂ ਕੋਲ ਉਹ ਸਿਸਟਮ ਹੈ ਕਿ ਉਹ ਆਟੋਮੈਟਿਕਲੀ ਉੱਥੋਂ ਦੇ ਨੰਬਰ ਕਾਪੀ ਕਰਕੇ, ਜੇ ਤੁਸੀਂ ਬਿੱਲ ਦੇਤਾ ਤਾਂ ਫਿਰ ਸੋਨੇ ਦਾ ਸੁਹਾਗ ਹੈਗਾ ਨਾ, ਆਪਣਾ ਪੁਰਾਣਾ ਬਿੱਲ ਦੇਤਾ ਜੀ ਤੁਹਾਡੇ ਕਿੰਨੇ ਪੈਸੇ ਆ ਰਹੇ, ਇੱਕ ਵਾਰ ਦੇਤਾ, ਉਹਨਾਂ ਨਾਲ ਤੁਹਾਨੂੰ ਕੋਈ ਸਿਗਨੇਚਰ ਕਰਨ ਦੀ ਜ਼ਰੂਰਤ ਨਹੀਂ। ਦੇ ਵਿਲ ਪੁੱਟ ਯੂ ਔਨ ਅ ਹਾਇਰ ਕੰਟਰੈਕਟ, ਜਿਵੇਂ ਗੈਸ ਦੇ ਕੰਟਰੈਕਟ ਦੇ 5-5 10-10 ਸਾਲ ਕੋਲ ਬੰਨੇ ਆ, ਤੁਸੀਂ ਉਸ ਕੰਟਰੈਕਟ ਚੋਂ ਬਾਹਰ ਨਹੀਂ ਨਿਕਲ ਸਕਦੇ। ਸੋ ਜੇ ਕੋਈ ਇਦਾਂ ਦਾ ਬੰਦਾ ਤੁਹਾਡੇ ਘਰ ਆਇਆ, ਤੁਸੀਂ ਮਕਾਨ 'ਚ ਮੂਵ ਵੀ ਕੀਤੇ ਔਰ ਸਮਾਨ ਵੀ ਸੈਟਲ ਨਹੀਂ ਕੀਤਾ, ਡੋਰ ਨੌਕ ਤੁਹਾਡਾ ਹੋਇਆ, ਪਲੀਜ਼ ਡੂ ਨਾਟ ਐਂਟਰਟੇਨ ਦੈਮ। ਉਹਨਾਂ ਨੂੰ ਤੁਸੀਂ ਉਸੇ ਵੇਲੇ ਕੱਢ ਦਿਓ, ਜਾਂ ਕਹੋ ਜੀ ਜੇ ਤੂੰ 5 ਮਿੰਟ ਜਿੱਥੋਂ ਨਹੀਂ, ਆਮ ਗੋਇੰਗ ਟੂ ਕਾਲ ਪੁਲਿਸ। ਤੁਸੀਂ ਦੇਖਣਾ ਸਰ ਕਿੱਦਾਂ ਤਿੱਤਰ ਵਾਂਗ ਉੱਡਦੇ ਆ। ਸਿੰਪਲ ਅਸੀਂ ਆਪ ਸਾਫਟ ਹੋ ਜਾਂਦੇ ਹਾਂ। ਤੇ ਹੁਣ ਤੁਸੀਂ ਗੱਲ ਕਰੀਏ ਕਿ ਬਹੁਤ ਸਾਰੇ ਲੋਕ ਲਾਟ ਲੈ ਲੈਂਦੇ ਨੇ, ਉਹਦੇ ਵਿੱਚ ਛੋਟਾ ਘਰ ਬਣਿਆ ਹੁੰਦਾ, ਉਹ ਚਾਹੁੰਦੇ ਨੇ ਕਿ ਅਸੀਂ ਘਰ ਨੂੰ ਢਾਹ ਕੇ ਨਵਾਂ ਬਣਾਈਏ, ਤਾਂ ਪੈਸੇ ਉਹਨਾਂ ਕੋਲ ਨਹੀਂ ਹੁੰਦੇ। ਕੋਈ ਇਹੋ ਜਿਹਾ ਸਿਸਟਮ ਨਹੀਂ ਹੈ ਕਿ ਉਹਨੂੰ ਪੂਰੇ ਦਾ ਪੂਰਾ ਜਿਹੜਾ ਘਰ ਉਹਨਾਂ ਨੇ ਬਿਲਡ ਕਰਨਾ, ਉਹਨਾਂ ਨੂੰ ਕੋਈ ਬੈਂਕ ਤੋਂ ਲੋਨ ਮਿਲ ਜਾਏ? ਹਾਂਜੀ ਮਿਲ ਜਾਂਦਾ ਜੀ, ਕਈ ਬੈਂਕ ਵੀ ਫੰਡ ਕਰਦੇ ਆ ਤੇ ਕਈ ਪ੍ਰਾਈਵੇਟ ਕੰਪਨੀਆਂ ਵੀ ਨੇ ਜਿਹੜੀਆਂ ਫੰਡ ਕਰਦੀਆਂ। ਓਕੇ ਤੇ ਬੈਂਕ ਉਦੋਂ ਫੰਡ ਕਰਦਾ ਜੇ ਤੁਹਾਡੇ ਸਾਰੇ ਕ੍ਰਾਈਟੇਰੀਆ ਬੜੇ ਵਧੀਆ ਨੇ, ਤੁਹਾਡਾ ਕ੍ਰੈਡਿਟ ਬੜਾ ਸੋਹਣਾ ਹੈ, ਤੁਹਾਡੀ ਇਨਕਮ
ਇੰਪਰੂਵ ਹੋ ਸਕਦੀ ਹੈ, ਉਹਨਾਂ ਨੂੰ ਲੱਗਦਾ ਕਿ ਤੁਸੀਂ ਇਸ ਲੋਨ ਨੂੰ ਸਰਵਿਸ ਕਰ ਸਕਦੇ ਹੋ, ਪ੍ਰੋਪਰ ਤੁਸੀਂ ਕੰਟਰੈਕਟਰ ਯੂਜ਼ ਕਰਦੇ ਹੋ। ਕਿਉਂਕਿ ਹੁਣ ਲੋਕੀ ਕੀਮਾ ਸਾਹਿਬ ਘਰ ਬਹੁਤ ਬਣਾਉਣ ਲੱਗ ਪਏ ਢਾਕੇ। ਹਾਂਜੀ, ਬੜੇ ਇਹ ਨੌਰਮਲ ਸਾਈਕਲ ਹੈ ਜੀ, ਇੱਕ ਘੁੰਮਦੇ ਰਹਿੰਦੇ ਆ ਪੁਰਾਣੇ ਨਵੇਂ ਨੇਬਰਹੁੱਡ, ਇਟ ਕੀਪ ਸਰਕੂਲੇਟਿੰਗ। ਕਿ ਲੋਕਾਂ ਨੂੰ ਇਹ ਕਿ ਜੀ ਆਹ ਨੇਬਰਹੁੱਡ ਜਿਹੜਾ ਇੱਥੋਂ ਬਾਹਰ ਨਹੀਂ ਜਾਣਾ ਚਾਹੁੰਦਾ, ਪਰ ਇਹ ਜਿਹੜਾ ਹੁਣ ਮਕਾਨ ਹੈ ਮੇਰੀ ਜ਼ਰੂਰਤ ਪੂਰੀ ਨਹੀਂ ਕਰਦਾ। ਪਰਿਵਾਰ ਵੱਡਾ ਹੋ ਗਿਆ ਤੇ ਜਿਵੇਂ ਸਾਡੇ ਵਰਗੇ ਨੇ ਪੈਟ ਸਾਨੂੰ ਲੱਗਦਾ ਸਾਡਾ ਮਕਾਨ ਥੋੜਾ ਵੱਡਾ ਹੋਏ ਤਾਂ ਸਾਨੂੰ ਪੈਟ ਦਾ ਥੋੜਾ ਸੌਖਾ ਹੋ ਜਾਏ ਕੰਮ ਰੱਖਣਾ। ਕਈ ਚੀਜ਼ਾਂ ਪਰਿਵਾਰ 'ਚ ਹੁੰਦੀਆਂ ਰਹਿੰਦੀਆਂ। ਜੇ ਬੈਂਕ ਤੁਹਾਨੂੰ ਫੰਡ ਕਰਦਾ ਤਾਂ ਬਹੁਤ ਵਧੀਆ ਗੱਲ ਹੈ, ਜੇ ਨਹੀਂ ਕਰਦਾ ਤੁਸੀਂ ਆਪਣੇ ਕਿਸੇ ਵੀ ਮੌਰਗੇਜ ਏਜੰਟ ਜਾਂ ਬ੍ਰੋਕਰ ਦਾ ਕੰਮ ਕਰ ਰਹੇ ਹੋ ਉਹਨਾਂ ਨੂੰ ਕਾਲ ਕਰਕੇ ਪੁੱਛੋ ਜੇ ਅਸੀਂ ਕੰਸਟਰਕਸ਼ਨ ਲੋਨ ਲੈਣਾ। ਅੱਛਾ, ਕੰਸਟਰਕਸ਼ਨ ਲੋਨ ਦਾ ਹਿਸਾਬ ਇਹ ਹੈ ਜੀ ਕਿ ਉਹਨਾਂ ਨੇ ਤੁਹਾਡੀ ਕਿਸਮ ਨੂੰ ਤੁਹਾਨੂੰ ਲਾਈਨ ਖੋਲ ਦੇਣੀ। ਓਕੇ, ਕਿ ਵੀ ਤੇਰੀ ਜਿਹੜਾ ਤੇਰੀ ਪ੍ਰੋਡਕਟ ਆ ਇਸ ਤੇ ਤੇਰੇ $8 ਲੱਖ ਖਰਚਣੇ ਆ ਤੇ ਤੈਨੂੰ $8 ਲੱਖ ਸੇ ਨੂੰ ਅਪਰੂਵ ਕਰ ਦਿੱਤੇ। ਓਕੇ, ਉਹ ਇਹ ਵੀ ਕਰਦੇ ਆ ਕਿ ਜੇ ਬੈਂਕ ਜਿਹਦੇ ਤੁਸੀਂ ਪਹਿਲਾਂ ਫਾਈਨਾਂਸ ਲੈ ਕੇ ਮਕਾਨ ਬਾਏ ਕੀਤਾ ਜੇ ਉਹ ਮੌਰਗੇਜ ਰਿਕਾਲ ਕਰ ਲਵੇ ਜੀ ਤਾਂ ਇਹ ਬੰਦੇ ਉਹ ਨੂੰ ਪੇ ਆਫ ਕਰ ਦਿੰਦੇ ਆ ਤੇ ਟੋਟਲ ਉਹ ਉੱਕਾ ਪੁੱਕਾ ਸਾਰਾ ਕਵਰੇਜ ਕਰ ਲੈਂਦੇ। ਓਕੇ, ਬੈਂਕ ਤੋਂ ਤੁਸੀਂ ਮਕਾਨ ਬਾਏ ਕਰਨ ਦੀ ਮੌਰਗੇਜ ਲਿੱਤੀ ਹੈ, ਤੋੜਨ ਦਾ ਤੁਹਾਨੂੰ ਕੋਈ ਅਖਤਿਆਰ ਨਹੀਂਗਾ। ਤੁਸੀਂ ਤੋੜ ਵੀ ਨਹੀਂ ਸਕਦੇ, ਉਹਦੀ ਇੱਟ ਵੀ ਨਹੀਂ ਕੱਢ ਸਕਦੇ ਬਗੈਰ ਬੈਂਕ ਦੀ ਮਨਜ਼ੂਰੀ ਤੋਂ। ਇਹ ਅੱਡ ਗੱਲ ਹੈ ਕਿ ਬੈਂਕ ਕੋਲ ਐਨਫੋਰਸਮੈਂਟ ਨਹੀਂ ਹੈ ਕਿ ਕੋਈ ਜਾ ਕੇ ਹਰ ਘਰ ਨੂੰ ਚੈੱਕ ਕਰਦਾ ਫਿਰ ਲੋਕੀ ਮਨਮਰਜ਼ੀ ਦੇ ਕੰਮ ਕਰੀ ਜਾਂਦੇ ਆ। ਪਰ ਟੈਕਨੀਕਲੀ ਤੁਸੀਂ ਜਿਹੜੀ ਉਹਨਾਂ ਨੇ ਤੁਹਾਨੂੰ ਕੰਡੀਸ਼ਨ ਦਿੱਤੀ ਕਿ ਯੂ ਵਿਲ ਕੀਪ ਦਾ ਹਾਊਸ ਇਨ ਗੁੱਡ ਕੰਡੀਸ਼ਨ ਆਲ ਦਾ ਟਾਈਮ, ਯੂ ਆਰ ਇਨ ਬ੍ਰੀਚ ਆਫ ਦੈਟ ਕੰਡੀਸ਼ਨ। ਓਕੇ, ਜਿਹੜੇ ਮਕਾਨ ਨੂੰ ਤੋੜਦੇ ਹੋ ਜੇ ਦੱਸਦੇ ਹੋ, ਜੇ ਬੈਂਕ ਫੰਡ ਕਰਦਾ ਉਹਨਾਂ ਨੂੰ ਫਰਕ ਨਹੀਂ ਪੈਂਦਾ, ਉਹਨਾਂ ਨੂੰ ਪਤਾ ਕਿ ਇਹਨੇ ਮਕਾਨ ਡਿਮੋਲਿਸ਼ ਕੀਤਾ, ਸਾਡੀ ਮੌਰਗੇਜ ਹੈਗੀ, ਅਸੀਂ ਉਹਨੂੰ ਐਕਸਟਰਾ ਇਸ ਤੇ ਫੰਡ ਕਰਨੀ ਹੈ ਪ੍ਰੋਵਾਈਡਡ ਤੁਹਾਡਾ ਕ੍ਰਾਈਟੇਰੀਆ ਸਾਰਾ ਉਹਨਾਂ ਦੇ ਨਾਲ ਜਿਹੜੀ ਤੁਹਾਡੀ ਇਨਕਮ ਕੁਆਲੀਫਿਕੇਸ਼ਨ ਹੈ ਮੈਚ ਕਰਦੀ ਹੈ। ਤੇ ਲੋਕੀ ਉਹਨੂੰ ਤੋੜ ਦਿੰਦੇ ਆ ਮਕਾਨ ਨੂੰ, ਨਵਾਂ ਮਕਾਨ ਬਣਾਉਂਦੇ ਆ। ਪੇਮੈਂਟ ਸਾਰੀ ਇੰਸਟਾਲਮੈਂਟ ਹੁੰਦੀ ਹੈ। ਓਕੇ, ਕਿ ਫਾਊਂਡੇਸ਼ਨ ਤੱਕ ਹੋ ਗਿਆ ਜਿੰਨਾ ਕੰਮ ਹੋਣਾ ਸਾਰਾ, ਉਹ ਹਰ ਟਾਈਮ ਦੇ ਉੱਤੇ ਇਨਸਪੈਕਸ਼ਨ ਹੁੰਦੀ ਹੈ, ਹਰ ਟਾਈਮ ਤੇ ਅਪਰੇਜ਼ਲ ਹੁੰਦਾ। ਓਕੇ, ਸੋ ਉਹਨਾਂ ਨੇ ਦੇਖਣਾ ਕਿ ਇਹਦੀ ਟੋਟਲ ਕੰਸਟਰਕਸ਼ਨ ਕਾਸਟ ਕਿੰਨੀ ਹੈ। ਓਕੇ, ਤੇ ਜਿਹੜਾ ਪ੍ਰੋਡਕਟ ਬਣ ਗਈ ਤੇ ਇਹਦੀ ਮਾਰਕੀਟ ਵੈਲਿਊ ਉਹਦੇ ਬੇਸ ਤੇ ਉਹਨਾਂ ਤੁਹਾਨੂੰ ਫੰਡਿੰਗ ਕਰਨੀ ਹੈ। ਓਕੇ, ਤੇ ਮੋਸਟਲੀ ਮੌਰਗੇਜ ਬ੍ਰੋਕਰਸ ਦੇ ਕੋਲ ਇਹੋ ਜਿਹੇ ਕਨੈਕਸ਼ਨਸ ਹੁੰਦੇ ਆ ਕਿ ਉਹ ਤੁਹਾਨੂੰ ਵਿਦਿਨ ਅ ਫਿਊ ਡੇਜ਼ ਤੁਹਾਨੂੰ ਫੰਡਿੰਗ ਲੈ ਦੇਣ। ਓਕੇ, ਸੋ ਲਾਈਨ ਮਿਲ ਗਈ, ਤੁਸੀਂ ਜੇ ਤੁਹਾਨੂੰ ਮਿਲੀਅਨ ਦੀ ਲਾਈਨ ਮਿਲ ਗਈ, ਤੁਸੀਂ ਜੋ ਸੁਪਰ ਖਰਚ ਕੀਤੇ ਆ ਤੁਹਾਨੂੰ 50,000 ਦੇ ਉੱਤੇ ਹੀ ਇੰਟਰਸਟ ਪੈਣਾ। ਓਕੇ, ਮਿਲੀਅਨ ਇੰਟਰਸਟ ਨਹੀਂ ਪੈਣਾ। ਦੈਟਸ ਗੁੱਡ। ਹਾਂਜੀ, ਮਤਲਬ ਬਹੁਤ ਵਧੀਆ। ਜਿੱਦਾਂ ਤੁਸੀਂ ਉੱਪਰ ਜਾਈ ਜਾਓਗੇ ਉਦਾਂ ਦਾ ਤੁਹਾਨੂੰ ਉਹਨਾਂ ਨੇ ਫੰਡਿੰਗ ਕਰਨੀ ਤੇ ਉਦਾਂ ਹੀ ਕੰਪੋਨੈਂਟ ਐਡ ਹੁੰਦੇ ਜਾਣੇ ਆ। ਤੁਸੀਂ 50,000 ਲਿਆ, ਮਹੀਨੇ ਬਾਅਦ ਤੁਸੀਂ 1 ਲੱਖ ਹੋਰ ਕਢਾ ਲਿਆ, ਉਹਨਾਂ ਦਾ ਰੇਟ ਕੁਝ ਹੋ ਬਲੈਂਡ ਹੋ ਜਾਣਾ, ਤੁਹਾਨੂੰ ਉਹਨਾਂ ਨੇ ਓਵਰਆਲ ਕਵਰੇਜ ਦੇ ਦੇਣੇ ਕਿ ਇਹ ਸਾਡਾ ਰੇਟ ਹੈ ਇਫੈਕਟਿਵ ਜਿੱਦਾਂ ਤੁਸੀਂ ਪੈਸੇ ਕਢਾਓਗੇ। ਚਾਹੀਦਾ ਵੀ ਤਾਂ ਇਦਾਂ ਜਿੰਨਾ ਘਰ ਬਣ ਪੈਸੇ ਉਹਨੇ ਚਾਹੀਦੇ, ਇਕੱਠੇ ਚਾਹੀਦੇ, ਇਕੱਠੇ ਲੈ ਕੇ ਕਰਨੇ ਕੀ ਹੈ, ਬੈਂਕ 'ਚ ਰੱਖੋਗੇ ਆਪਣੇ 1.5% ਇੰਟਰਸਟ ਲਓਗੇ ਤੇ ਇੱਧਰ ਇੰਟਰਸਟ ਜ਼ਿਆਦਾ ਪੇ ਕਰੋਗੇ। ਸੋ ਇਸ ਲਈ ਚੰਗਾ ਕਿ ਤੁਸੀਂ ਮਕਾਨ ਨੂੰ ਜਿਉਂ ਬਣਾਉਂਦੇ ਹੋ ਉਦਾਂ ਤੁਸੀਂ ਉਹਨਾਂ ਤੋਂ ਉਹਨਾਂ ਨੇ ਫੰਡ, ਉਹਦੇ ਲਾਇਰ ਨੇ ਫੰਡ ਰਿਲੀਜ਼ ਕਰਨੇ ਆ ਡਾਇਰੈਕਟ ਬਿਲਡਰ ਨੂੰ ਤੇ 10% ਹੋਲਡ ਬੈਕ ਵੀ ਰੱਖਦੇ ਆ। ਸਾਰੇ ਬਿਲਡਰਸ ਨੂੰ ਪਤਾ ਕਿ ਇਹਨਾਂ ਨੇ ਜਿਹੜਾ ਲੈਂਡਰ ਹੈ ਇਹਨੇ 10% ਹੋਲਡ ਰੱਖਣਾ, ਉਹ ਦਿੰਦੇ ਆ ਫਾਈਨਲ ਆਕੂਪੈਂਸੀ ਉੱਤੇ ਜਦੋਂ ਐਵਰੀਥਿੰਗ ਇਜ਼ ਡਨ ਤੇ ਉਹ ਕਹਿੰਦੇ ਕਿ ਹੁਣ ਠੀਕ ਹੈ ਅਸੀਂ ਰਿਲੀਜ਼ ਕਰ ਦਿੰਨੇ। ਓਕੇ, ਪਰ ਉਹਦੇ 'ਚ ਇਹ ਹੈ ਕਿ ਜਿਹੜਾ ਬਿਲਡਰ ਆ ਉਹ ਐਸਟੈਬਲਿਸ਼ ਬਿਲਡਰ ਹੋਏ, ਲੋਨ ਲੈਣਾ ਸੌਖਾ ਹੋ ਜਾਂਦਾ। ਓਕੇ, ਇਹਦਾ ਬਾਤ ਕਰਾਂ। ਹਾਂਜੀ, ਜੇ ਕੋਈ ਕਹੇ ਜੀ ਮੈਂ ਆਪ ਹੀ ਤੋੜ ਲਾਂ ਤੇ ਮੈਨੂੰ ਆਉਂਦੇ ਲੱਕੜ ਦਾ ਕੰਮ ਕਰਨਾ, ਮੈਂ ਕਾਰਪੈਂਟਰ ਦਾ ਕੰਮ ਕੀਤਾ, ਮੈਂ ਫਰੇਮ ਖੜਾ ਕਰ ਲੈਣਾ, ਉਹਨਾਂ ਨੇ ਤੁਹਾਨੂੰ ਫੰਡ ਨਹੀਂ ਦੇਣਾ। ਕੋਟੇਸ਼ਨ ਪੂਰੀ ਬਿਲਡਰ ਦੀ ਪ੍ਰੋਪਰ ਨਾਲ ਲੱਗਣੀ, ਜਿਹਦਾ ਰੈਪੂਟੇਸ਼ਨ ਵਧੀਆ ਹੋਵੇ। ਬੈਂਕਾਂ ਨੂੰ ਤਾਂ ਪਤਾ ਹੁੰਦਾ ਵੀ ਇਸ ਵਿਅਕਤੀ ਨੇ ਭੱਜਣਾ ਨਹੀਂ ਜੀ, ਉਹਨਾਂ ਨੇ ਰਿਸਰਚ ਕਰਨੀ ਦੁਸਾਨ ਸਾਹਿਬ। ਹਾਂਜੀ, ਉਹਨਾਂ ਨੇ ਉਸ ਬਿਲਡਰ ਦਾ ਦੇਖਣਾ ਕਿ ਇਹ ਟੈਰੀਅਨ ਦੇ ਨਾਲ ਰਜਿਸਟਰਡ ਹੈ ਕਿ ਨਹੀਂ ਰਜਿਸਟਰਡ, ਇਹਦੇ ਪਹਿਲੇ ਪ੍ਰੋਜੈਕਟ ਕਿਹੜੇ ਹੈਗੇ ਆ। ਓਕੇ, ਉਹਦੀ ਰਿਪੋਰਟ ਕੀ ਹੈਗੀ ਆ। ਕੋਈ ਟੈਰੀਅਨ ਦੇ ਉੱਤੇ ਦਾ ਇੱਕ ਪੂਰਾ ਚਿੱਠਾ ਜਿਹੜਾ ਜਿਵੇਂ ਡਾਕਟਰ ਦੇ ਕੋਲ ਤੁਹਾਡੇ ਰਿਕਾਰਡ ਹੁੰਦਾ ਨਾ ਮੈਡੀਕਲ ਰਿਕਾਰਡ, ਟੈਰੀਅਨ ਕੋਲ ਬਿਲਡਰ ਦਾ ਸਾਡੇ ਰਿਕਾਰਡ ਹੁੰਦਾ ਤੇ ਜੇ ਉਹ ਸੈਟੀਸਫਾਈ ਹੋਣਗੇ ਤਾਂ ਹੀ ਉਹਨਾਂ ਨੇ ਕਹਿਣਾ ਹਾਂ ਬਿਲਡਰ ਜਿਹੜਾ ਕਰ ਸਕਦਾ। ਮੇਰੀ ਪਿੱਛੇ ਗੱਲ ਸੀ, ਉਹ ਕਹਿੰਦੇ ਲੇਡੀ ਆ ਸਕਾਰਬੋਰੋ ਤੋਂ, ਕਹਿੰਦੇ ਜੀ ਅਸੀਂ ਕੰਸਟਰਕਸ਼ਨ ਲੋਨ ਲੈਣਾ $1 ਮਿਲੀਅਨ ਦਾ। ਮੈਂ ਕਿਹਾ ਹੋ ਜਾਏਗਾ ਪਰ ਮੈਨੂੰ ਤੁਹਾਡੇ ਬਿਲਡਰ ਦੀ ਡਿਟੇਲ ਚਾਹੀਦੀ ਹੈ। ਓਕੇ, ਉਹ ਕਹਿੰਦੇ ਜੀ ਬਿਲਡਰ ਤਾਂ ਸਾਡਾ ਬੇਟਾ ਹੀ ਆ, ਉਹਨੇ ਬਣਾਉਣਾ। ਮੈਂ ਜੀ ਬਿਲਡਰ ਦਾ ਐਕਸਪੀਰੀਅੰਸ ਕੀ ਹੈਗਾ, ਕਦੇ ਉਹਨੇ ਕਿਸੇ ਬਿਲਡਰ ਨਾਲ ਕੰਮ ਕੀਤਾ? ਕਹਿੰਦੇ ਨਹੀਂ ਪਰ ਉਹਨੂੰ ਨੌਲੇਜ ਹੈਗੀ, ਪਤਾ ਹੈਗਾ, ਪਤਾ। ਮੈਂ ਜੀ ਫਿਰ ਇਹੋ ਜਿਹੇ ਨਾ ਮਕਾਨ ਜਿਹੜੇ ਖਬਰਾਂ 'ਚ ਆ ਜਾਂਦੇ ਕਿ ਫਰੇਮ ਜਿਹੜਾ ਥੱਲੇ ਡਿੱਗਿਆ ਹਵਾ ਜਦੋਂ ਤੇਜ਼ ਆਈ, ਪਿੱਛੇ ਜੇ ਬਰੈਂਪਟਨ ਵੀ ਡਿੱਗੇ ਸੀ 2-4 ਮਕਾਨ ਤੇਜ਼ ਹਵਾ ਦੇ ਨਾਲ। ਮਿਆਮੀ ਦੀ ਖਬਰ ਦੇਖੋ ਤੁਸੀਂ,
40 ਸਾਲ ਪੁਰਾਣੀ ਬਿਲਡਿੰਗ ਡਿੱਗੀ ਔਰ ਕਿੰਨੇ ਲੋਕ 150 ਲੋਕ ਥੱਲੇ ਦੱਬੇ ਹੋਏ ਨੇ। ਹਾਂਜੀ, ਤੇ ਉਹ ਫਿਰ ਕੰਟਰੈਕਟਰ ਦਾ ਬਿਲਡਰ ਦਾ ਦੇਖ ਕੇ ਕਿ ਇਹਦੀ ਰੈਪੂਟੇਸ਼ਨ ਕੀ ਹੈ, ਪ੍ਰੋਜੈਕਟ ਪਹਿਲਾਂ ਕਿੱਦਾਂ ਦੇ ਹੈ, ਕੰਪਲੇਂਟ ਰੇਸ਼ੋ ਕੀ ਇਹਦੀ ਹੈਗੀ ਆ, ਇਫ ਦੇ ਆਰ ਸੈਟੀਸਫਾਈਡ, ਤੁਹਾਡਾ ਕ੍ਰੈਡਿਟ ਤੁਹਾਡੀ ਇਨਕਮ ਸਪੋਰਟ ਕਰਦੀ ਹੈ, ਇਟਸ ਵੈਰੀ ਈਜ਼ੀ ਟੂ ਗੈਟ ਫੰਡਿੰਗ। ਸਿਰਫ ਤੁਹਾਨੂੰ ਜ਼ਰੂਰਤ ਆ ਆਪਣੇ ਮੋਰਗੇਜ ਏਜੰਟ ਜਾਂ ਬ੍ਰੋਕਰ ਨਾਲ ਕੰਟੈਕਟ ਕਰਨ ਦੀ। ਜਦ ਤੁਸੀਂ ਗੱਲ ਨਹੀਂ ਕਰੋਗੇ ਤੁਹਾਨੂੰ ਅੱਗੇ ਪਤਾ ਨਹੀਂ ਲੱਗਣਾ ਕਿ ਕੀ ਸਾਡੇ ਲਈ ਅਵੇਲੇਬਿਲਿਟੀ ਹੈਗੀ। ਜਾਣੀ ਕਿ ਜੇ ਮੈਂ ਘਰ ਬਣਾਉਣਾ, ਲੋਟ ਲੈ ਲਿਆ, ਤਾਂ ਉਹਦੇ ਤੇ ਘਰ ਬਣਾਉਣਾ ਜਿਹੜਾ ਉਹ ਕੋਈ ਫਿਕਰ ਵਾਲੀ ਗੱਲ ਨਹੀਂ, ਕੋਈ ਫਿਕਰ ਵਾਲੀ ਗੱਲ ਨਹੀਂ, ਬੜਾ ਈਜ਼ੀ ਪ੍ਰੋਸੈਸ ਆ, ਐਜ਼ ਲੌਂਗ ਐਜ਼ ਯੂ ਹੈਵ ਕਲੈਰਿਟੀ ਆਫ ਯਰ ਥਾਟ, ਤੇ ਤੁਸੀਂ ਸਿਰਫ ਇੱਕ ਜੈਨੂਇਨ ਪਰਪਸ ਕਰ ਰਹੇ ਹੋ, ਨਾ ਕਿ ਪੈਸੇ ਲੈ ਕੇ ਭੱਜਣ ਦੀ ਗੱਲ ਕਰਦੇ ਹੋ। ਇਹ ਜਿਹੜਾ ਤੁਹਾਨੂੰ ਸਟੈਪ ਦੇ ਵਿੱਚ ਪੈਸਾ ਦਿੰਦੇ ਆ ਨਾ, ਇਟਸ ਕਾਈਂਡ ਆਫ देयर स्टेप्स टू मिटिगेट लॉस ऑफ रिस्क। दैट्स गुड। पता की है ਜਿਹੜਾ ਤੁਸੀਂ ਸਿਸਟਮ ਦੱਸਿਆ ਕਿ ਜੇ ਕਿਸੇ ਵਿਅਕਤੀ ਨੇ ਆਪਣਾ ਘਰ ਬਣਾਉਣਾ, ਹਾਂਜੀ, ਤਾਂ ਉਹਨੂੰ ਬੈਂਕ ਲੋਨ ਦੇ ਰਹੀ, ਬਿਲਕੁਲ ਦੇ ਰਹੀ ਹੈ। ਇਹ ਥੋੜੀ ਵਿਅਕਤੀ ਸੋਚਦਾ ਮੇਰੇ ਕੋਲ ਪੈਸੇ ਨਹੀਂ ਹੈ ਕਿ ਮੈਂ ਘਰ ਨਹੀਂ ਬਣਾ ਸਕਦਾ। ਨਹੀਂ ਜੀ, ਹੁਣ ਤਾਂ ਟ੍ਰੈਂਡ ਹੋ ਗਿਆ, ਲੋਕੀ ਪੁਰਾਣੇ ਮਕਾਨ ਲੈ ਕੇ ਆਮ ਹੀ ਤੋੜ ਕੇ ਬਣਾਈ ਜਾਂਦੇ ਆ, ਤੇ ਇਹ ਇੱਕ ਨਾਰਮਲ ਜੀ ਗੱਲ ਹੈ। ਬੈਂਕਾਂ ਨੂੰ ਵੀ ਪਤਾ, ਉਹਨਾਂ ਨੂੰ ਪਤਾ ਕਿ ਬਾਕੀ ਸਾਰੀ ਗੱਲ ਤਾਂ ਕ੍ਰੈਡੀਬਿਲਿਟੀ ਤੇ ਆ। ਮੈਂ ਬਾਰ-ਬਾਰ ਹੀ ਗੱਲ ਕਰੀ ਜਾਊਂਗਾ, ਕ੍ਰੈਡੀਬਿਲਿਟੀ ਤੇ ਹੈ, ਤੁਹਾਡੀ ਇਨਕਮ ਉਹਨੂੰ ਸਰਵਿਸ ਕਰਦੀ ਹੈ ਕਿ ਨਹੀਂ ਕਰਦੀ, ਇਹ ਬਹੁਤ ਇੰਪੋਰਟੈਂਟ ਹੈ। ਜੇ ਅਸੀਂ 2.5 ਲੱਖ ਦਾ ਲੋਨ ਲੈਣ ਲਈ ਬੈਂਕ ਨੂੰ ਕਿਹਾ ਜੀ ਸਾਡੇ ਕੋਲ 50,000 ਇਨਕਮ ਹੈ, ਹੁਣ ਤੁਸੀਂ ਕਹਿੰਦੇ ਜੀ ਸਾਨੂੰ ਮਿਲੀਅਨ ਚਾਹੀਦਾ, ਬੈਂਕ ਇਜ਼ ਨੋਟ ਗੋਇੰਗ ਟੂ ਫੰਡ ਦੈਟ ਡੀਲ। ਓਕੇ, ਕਿਉਂਕਿ ਤੁਹਾਡੀ ਇਨਕਮ ਸਰਵਿਸ ਹੀ ਨਹੀਂ ਕਰ ਰਹੀ ਇਸ ਚੀਜ਼ ਨੂੰ। ਭਾਈ ਮਕਾਨ ਦੀ ਸਾਰਾ ਕੰਮ ਤੁਸੀਂ ਕਰਾ ਕੇ ਦਿੰਦੇ ਹੋ? ਹਾਂਜੀ, ਮੈਂ ਵੀ ਕਰਾ ਦਿੰਦਾ। ਤੇ ਜਿਹੜੇ ਜਿਹਨਾਂ ਨੰਬਰ ਆਪਣਾ ਦਿਓ। ਹਾਂਜੀ, 647 328 3279 647 328 3279 ਤੇ 3279 ਈਜ਼ੀ ਬੰਦਾ ਜੀ, ਲਾਸਟ ਤੇ EASY। ਇੱਕ ਵਾਰੀ ਮੈਨੂੰ ਚੇਤਾ ਆ ਗਿਆ ਨਾ, ਫਿਰ ਹੌਲੀ ਹੌਲੀ ਆ ਜਾਣਾ। ਫਿਰ ਦੇਖੋ ਜੀ 647 328 ਪਿੱਛੇ ਈਜ਼ੀ ਕਰ ਦਿਓ। ਸੋ ਪੌਚੀ ਮਾਣਾ ਤੁਸੀਂ ਕਾਲ ਕਰ ਸਕਦੇ ਹੋ। ਅਗਰ ਤੁਸੀਂ ਵੀ ਆਪਣਾ ਘਰ ਨਵਾਂ ਚਾਹੁੰਦੇ ਹੋ, ਕੰਪਲੀਟ ਕੰਸਟਰਕਸ਼ਨ ਲੋਨ ਤੁਹਾਨੂੰ ਮਿਲ ਸਕਦਾ। ਕਿਸ ਤਰ੍ਹਾਂ ਮਿਲ ਸਕਦਾ, ਇਹਨਾਂ ਨੂੰ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਜਾਂਦੀ ਜਾਂਦੀ ਗੱਲਬਾਤ ਕਰੀਏ ਕਿ ਜਿਹੜਾ ਤੁਸੀਂ ਯੂਥ ਵਾਸਤੇ ਲੀਡਰਸ਼ਿਪ ਲਈ ਇੰਨੀ ਮਿਹਨਤ ਕਰਦੇ ਹੋ, ਉਸ ਬਾਰੇ ਥੋੜੀ ਅਪਡੇਟ ਕਰੋ। ਇਹ ਕਦੋਂ ਤੋਂ ਸ਼ੁਰੂ ਹੋਣਾ ਹੈ? ਦੇਖੋ ਜੀ, ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ। ਸਾਡੇ ਕੋਲ ਇਸ ਵਕਤ 23 ਜਾਂ 24 ਬੱਚੇ ਆ ਗਏ। ਅਸੀਂ ਯੂਜੂਅਲੀ 20 ਰੱਖਦੇ ਹਾਂ। ਅੱਛਾ, ਤੇ ਇੰਨਾ ਇੰਟਰਸਟ ਹੈ ਕਿ ਸਾਨੂੰ ਅਗਲੇ ਬੱਚਿਆਂ ਨੂੰ ਵੇਟਿੰਗ ਲਿਸਟ 'ਚ ਪੈ ਰਿਹਾ। ਦੇਖੋ ਦੇਖੀ ਬੱਚੇ, ਦੂਸਰਾ ਜਦੋਂ ਕੋਈ ਬੱਚਾ ਦੇਖਦਾ, ਉਹਨੂੰ ਟੀਵੀ ਤੇ ਦੇਖਦਾ, ਤੇ ਇਫ ਹੀ ਕੈਨ ਡੂ ਇਟ, ਆਈ ਕੈਨ ਡੂ ਇਟ। ਬੜਾ ਵਧੀਆ ਪਲੇਟਫਾਰਮ ਹੈ ਜੀ। ਮੈਂ ਮੇਰੇ ਖਿਆਲ ਪਿਛਲੇ ਕਈ ਵੀਕਾਂ ਤੋਂ ਲਗਾਤਾਰ ਇਹ ਕਹਿੰਦਾ ਆ ਰਿਹਾ ਬਾਰ-ਬਾਰ ਕਿ ਬੱਚਿਆਂ ਨੂੰ ਜੇ ਤੁਸੀਂ ਕੋਈ ਚੰਗੇ ਰਸਤੇ ਪਾ ਸਕਦੇ ਹੋ ਤਾਂ YLP ਯੂਥ ਲੀਡਰਸ਼ਿਪ ਪ੍ਰੋਗਰਾਮ ਤੋਂ ਵਧੀਆ ਕੋਈ ਚੀਜ਼ ਨਹੀਂ। ਵੱਡੀ ਗੱਲ ਇਹ ਹੈ ਜੀ, ਉਹ ਕਹਿੰਦੇ ਨਾਲ ਪੁੰਨ ਤੇ ਫਲੀਆਂ, ਕੁਛ ਇਦਾਂ ਦੀ ਕਹਾਵਤ ਹੈ ਨਾ ਜੀ, ਨਾਲੇ ਪੁੰਨ ਤੇ ਨਾਲੇ ਫਲੀਆਂ। ਨਾਲੇ ਫਲੀਆਂ, ਇਹਦੀ ਕਾਸਟ ਤੁਹਾਡੇ ਲਈ ਕੋਈ ਨਹੀਂ। ਕਾਸਟ ਜਿਹੜੀ ਦੇਖੋ, ਆ ਦਸਾਂਝ ਸਾਹਿਬ ਨੇ ਕਾਸਟ ਪੇ ਕੀਤੀ ਹੈ। ਸਾਰਾ ਮਟੀਰੀਅਲ ਬਹੁਤ ਦਸਾਂਝ ਹੋਰਾਂ ਨੇ ਸਪਾਂਸਰ ਕੀਤਾ ਸਾਡੇ ਕਲੱਬ ਦਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਦਸਾਂਝ ਸਾਹਿਬ। ਮੈਂ ਬਲਕਿ ਤੁਹਾਨੂੰ ਇਨਵਾਈਟ ਕਰੂੰਗਾ ਅੱਜ ਸ਼ਾਮੀ, ਹਾਜ਼ਰੀ ਜ਼ਰੂਰ ਦਿਓ। ਅਸੀਂ ਚਾਹੁੰਦੇ ਕਿ ਸਾਡੇ ਸਟੂਡੈਂਟ ਤੁਹਾਨੂੰ ਦੇਖਣ, ਉਸ ਤੋਂ ਬਾਅਦ ਅਸੀਂ ਪ੍ਰੋਗਰਾਮ ਸ਼ੁਰੂ ਕਰੀਏ ਆਪਣਾ। 6:30 ਵਜੇ ਸ਼ਾਰਪ ਸਾਡਾ ਪ੍ਰੋਗਰਾਮ ਸ਼ੁਰੂ ਹੋਇਆ ਨਾ। तो 24 ਬੱਚੇ ਸਾਡੇ ਕੋਲ ਆਲਰੇਡੀ ਰਜਿਸਟਰ ਹੋ ਗਏ ਆ। ਫਿਲਹਾਲ ਸਾਡੀ ਉਹ ਸੈਸ਼ਨ ਬੰਦ ਆ। ਵੀ ਨੋਟ ਐਨਰੋਲ ਤੇ ਕਿੰਨਾ ਲੰਮਾ ਸਮਾਂ, ਬੜਾ ਮਜ਼ਾ ਆਉਣ ਵਾਲਾ ਹੈ। ਕਿੰਨਾ ਲੰਮਾ ਸਮਾਂ ਚੱਲਦਾ ਸੈਸ਼ਨ ਇਹਦੇ ਟੋਟਲ 9 ਹਫ਼ਤੇ ਦਾ ਪ੍ਰੋਗਰਾਮ ਹੈ ਜੀ। ਯਾਨੀ more than 2 months then। ਹਾਂਜੀ, ਜਦ ਅਸੀਂ ਇੱਕ ਵੀਕ 1.5 ਵੀਕ 'ਚ 9 ਸੈਸ਼ਨ ਇਕੱਠੇ ਕਰਦੇ ਆ ਐਵਰੀ ਡੇ, ਉਹ ਟੂ ਟਾਇਰਿੰਗ ਹੋ ਜਾਂਦਾ ਬੱਚਿਆਂ ਵਾਸਤੇ। ਓਕੇ, ਅਸੀਂ ਕਰਦੇ ਆ ਇੱਕ ਦਿਨ ਇੱਕ ਵੀਕ। ਓਕੇ, ਸਾਡੇ ਯੂਜ਼ਲੀ ਸੈਸ਼ਨ ਜਿਹੜੇ ਫਰਾਈਡੇ 6:30 ਤੋਂ 8:30 ਹੁੰਦੇ ਆ। ਤਾਂ ਵੀਕ 'ਚ ਇੱਕ ਸੈਸ਼ਨ ਹੁੰਦਾ? ਵੀਕ 'ਚ ਇੱਕ ਸੈਸ਼ਨ ਹੋਣਾ, ਟੋਟਲ 9 ਸੈਸ਼ਨ ਹੋਣੇ। ਓਕੇ, ਫਰਾਈਡੇ ਨੂੰ ਕਿਉਂਕਿ ਜਿਨ੍ਹਾਂ ਨੇ ਪੇਰੈਂਟਸ ਨੇ ਬਾਹਰ ਜਾਣਾ, ਸੈਟਰਡੇ ਸੰਡੇ ਉਹਨਾਂ ਕੋਲ ਅਵੇਲੇਬਲ ਆ। ਸਾਡੇ ਬੱਚੇ ਕੀ ਕਾਟੇਜ ਤੋਂ ਵੀ ਜੁਆਇਨ ਕਰ ਲੈਂਦੇ ਆ। ਜੁਆਇਨ ਕਰ ਸਕਦੇ? ਹਾਂਜੀ ਜੀ, ਫੋਨ ਤੇ ਜੁਆਇਨ ਹੋਣਾ, ਤੁਸੀਂ ਫੋਨ ਤੇ ਜੁਆਇਨ ਕਰ ਲੈਂਦੇ ਆ। ਉਹਦੀ ਇੱਕੋ ਕੰਡੀਸ਼ਨ ਹੈ ਜੀ ਕਿ ਅਟੈਂਡੈਂਸ ਮੈਂਡੇਟਰੀ ਹੈ ਜੀ। ਓਕੇ, ਇੱਕ ਅਟੈਂਡੈਂਸ ਮਿਸ ਕੀਤੀ ਨਹੀਂ ਤੇ ਅਸੀਂ ਉਹਨੂੰ ਸਰਟੀਫਿਕੇਟ ਇਸ਼ੂ ਨਹੀਂ ਕਰਨਾ, ਵਾਟਐਵਰ ਦਾ ਰੀਜ਼ਨ। ਦੇਖੋ, ਇਹੀ ਤਾਂ ਆਰਗੇਨਾਈਜ਼ ਹੈ। ਜਦੋਂ ਤੁਸੀਂ ਉਹਨੂੰ ਪਹਿਲਾਂ ਹੀ ਪ੍ਰੋਪਰ ਆਰਗੇਨਾਈਜ਼ ਕਰਤਾ, ਠੀਕ ਆ, ਤਾਂ ਫਿਰ ਉਹ ਬੱਚਾ ਕਦੀ ਵੀ ਜਿਹੜਾ ਐਬਸੈਂਸ ਨਹੀਂ ਰਹੇਗਾ ਨਾ। ਸਾਡੇ ਸਾਰੇ ਪੇਰੈਂਟਸ ਨੂੰ ਪਤਾ ਕਿ ਸਾਂਝਾ ਪੰਜਾਬ ਟੀਵੀ ਸ਼ੋਅ ਕੀ ਹੈਗਾ ਤੇ ਕੀ ਕਰਦਾ। ਤੇ ਅਸੀਂ ਫਿਰ ਵੀ ਤੁਹਾਨੂੰ ਮੈਂ ਜਾਣ ਤੋਂ ਪਹਿਲਾਂ ਇਹ ਜ਼ਰੂਰ ਕਹੂੰਗਾ, ਇਹਨਾਂ ਨੇ ਸ਼ੁਰੂ 'ਚ ਕਿਹਾ ਸੀਗਾ ਰਸਾਨ ਸਾਹਿਬ ਨੇ, SP24 ਵਰਗੀ ਐਪ ਕੋਈ ਨਹੀਂ ਗੀ। ਬੜਾ ਛੋਟਾ ਜਿਹਾ ਪ੍ਰੋਗਰਾਮ ਹੈ, ਫਲੂਇਡ ਕਨੈਕਟੀਵਿਟੀ ਹੈ, ਸੌਖਾ ਬਹੁਤ ਹੈ। ਕਨੈਕਟੀਵਿਟੀ ਬੜੀ ਫਲੂਇਡ ਹੈ ਤੇ ਨਾਮ ਬੜਾ ਈਜ਼ੀ ਯਾਦ ਰੱਖਣਾ SP24।
ਕੀ ਰਹਿ ਗਿਆ ਤੇ ਹੋਰ ਆ ਕਰਨਾ। ਜਾਓ ਨਾ ਜੀ ਡਾਊਨਲੋਡ sanjhapunjabradio.com ਨਹੀਂ ਛੋਟਾ ਕੰਮ ਹੈ SP24 ਮੈਨੂੰ ਸਮਝ ਨਹੀਂ ਆ ਕਿ ਤੁਸੀਂ ਕਿੱਦਾਂ ਇਹਨੂੰ ਲੈ ਲਿਆ। ਇਹੋ ਜਿਹੇ ਛੋਟੇ ਨਾਮ ਤਾਂ ਲੱਭਦੇ ਵੀ ਨਹੀਂ ਜਲਦੀ। ਹਾਂ ਉਹ ਠੀਕ ਹੋ ਗਿਆ, ਸਾਰਾ ਵਧੀਆ ਹੋ ਗਿਆ ਕਿਉਂਕਿ SP24 ਦੀ ਤੁਹਾਨੂੰ ਐਪ ਵੀ ਮਿਲ ਗਈ, ਕੰਪਨੀ ਮਿਲ ਗਈ, ਤਾਂ ਕਰਕੇ ਉਹਦੇ ਨਾਲ ਕੀ ਹੋਇਆ ਕਿ ਲੋਕਾਂ ਵਾਸਤੇ ਸੌਖ ਹੈ। ਹਾਂਜੀ SP24.com ਦੀ ਹੁਣ ਸਾਡੀ ਵੈਬਸਾਈਟ ਬਣ ਰਹੀ ਆ ਜੀ, ਉਹਦੇ ਨਾਲ ਕੀ ਈਜ਼ੀ ਹੋਏਗਾ ਹਰੇਕ ਵਾਸਤੇ ਨਾ। ਹਾਂਜੀ ਮੈਂ ਪਹਿਲਾਂ ਸੋਚਿਆ SP24 ਹੈ ਸੁਪਰ ਯੂਨੀਅਨ ਪੁਲਿਸ 24 ਹੈ ਕਿ ਪੁਲਿਸ ਮਹਿਕਮੇ ਨਾਲ ਰਿਲੇਟਡ ਆ, ਕਿਉਂਕਿ ਤੁਸੀਂ ਦੇਖੋ ਤੇ ਪੱਗ ਤੇ ਜਿਹੜੀ ਤੁਹਾਡੀ 50 ਆ ਉਹ ਵੀ ਪੁਲਿਸ ਮਹਿਕਮੇ ਦੇ ਨਾਲ ਰਲਦੀ ਮਿਲਦੀ ਹੈ ਸੇਮ। ਮੈਨੂੰ ਭੁਲੇਖਾ ਪੈਂਦਾ ਕਿ ਤੁਸੀਂ ਕਿਤੇ ਪੁਲਿਸ ਅਫਸਰ ਤਾਂ ਨਹੀਂ ਕਿ ਸਾਡੇ ਕੋਲ ਗੱਲਾਂ ਸੁਣ ਕੇ ਮੁੜ ਕੇ ਕੋਈ ਇਨਵੈਸਟੀਗੇਸ਼ਨ ਸ਼ੁਰੂ ਕਰ। ਚੀਮਾ ਸਾਹਿਬ ਨਹੀਂ ਕਰਦੇ, ਕੋਈ ਨੋ ਪ੍ਰੋਬਲਮ। ਤੇ ਆਪਾਂ ਸਾਰੇ ਇਹ ਆ ਕਿ ਕੁਛ ਨਾ ਕੁਛ ਬੱਚਿਆਂ ਵਾਸਤੇ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਉਹਦੇ ਲਈ ਕੁਛ ਨਾ ਕੁਛ ਆਪਾਂ ਕਰ ਸਕੀਏ, ਚੰਗਾ ਹੋਏਗਾ। ਜੇ ਤੁਸੀਂ ਕਹਿੰਦੇ ਵੀ 24 ਬੱਚੇ ਨੇ, ਉਹ 24 ਤੋਂ 200 250 300 ਅੱਗੇ ਹੋਰ ਬਣਨਗੇ ਤਾਂ ਕਿੰਨੇ ਪਰਿਵਾਰਾਂ ਦੇ ਬੱਚੇ ਜਿਹੜੇ ਅੱਗੇ ਆਉਣਗੇ। ਇਹਦਾ ਸਿਹਰਾ ਜਿਹੜਾ ਹੈ ਉਹ ਤੁਹਾਡੇ ਸਿਰ ਜਾਂਦਾ। ਮਿਹਨਤ ਹੈ ਨਾਲ ਪੇਰੈਂਟਸ ਦਾ। ਸਾਡਾ ਇਹਦੇ ਚ ਬੈਕ ਐਂਡ ਤੇ ਟਾਈਮ ਇਨਵੈਸਟ ਬਹੁਤ ਜ਼ਿਆਦਾ ਹੁੰਦੀ ਹੈ। ਪੇਰੈਂਟਸ ਨੂੰ ਹਰ ਪੁਆਇੰਟ ਦੇ ਉੱਤੇ ਇਨਫੋਰਮ ਕਰਨਾ, एजेंडाज क्रिएट करना, मीटिंग ऑर्गेनाइज करना, अपने पर्सनल कमिटमेंट साइड ते रख के जी इस प्रोग्राम को सक्सैसफुल बनाना। कई बार परिवार साडा नाराज हो जाता कि तुसीं तां हमेशा मीटिंगां च लगे रहने। उन्होंने हुण किधरे प्रोग्राम बनाते सी कॉटेज जाण दा, मैं भी मेरी तो रिस्पॉन्सिबिलिटी है, मेरी आ मीटिंग्स हैगियां ने, वो फिर आई बिकम ए बैड गाय। पर डिस्पाइट दैट असीं बच्चों नूं Xbox ਕੀ ਜੀ Xbox ਸੋਨੀ ਤੇ ਪਤਾ ਨਹੀਂ ਕੀ ਅਸੀਂ ਗੇਮਾਂ ਲੈ ਕੇ ਦਿੰਨੇ ਆ ਜਿੱਥੇ ਇੰਨੇ ਪੈਸੇ ਖਰਚ ਕਰਦੇ ਆ। ਉਹਦਾ ਇੱਕ ਤਰਫੀ ਡਿਵੈਲਪਮੈਂਟ ਹੈ, ਬੱਚੇ ਦੇ ਰਿਫਲੈਕਸਿਸ ਵਧਦੇ ਆ। ਪਰ ਜਿਹੜੀ ਅਸੀਂ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਹੈ ਉਹ ਆਲ ਰਾਊਂਡ ਡਿਵੈਲਪਮੈਂਟ ਹੈ। ਦੈਟਸ ਰਾਈਟ। ਉਹਦੇ ਵਿੱਚ ਬੱਚੇ ਇਸ ਕੈਪੇਬਲ ਹੋ ਜਾਂਦੇ ਆ ਕਿ ਉਹਨਾਂ ਨੇ ਗੇਮਿੰਗ ਦੇ ਉੱਤੇ ਕਿੰਨਾ ਟਾਈਮ ਸਪੈਂਡ ਕਰਨਾ, ਆਪਣੀ ਡਿਵੈਲਪਮੈਂਟ ਤੇ ਕਿੰਨਾ ਸਪੈਂਡ ਕਰਨਾ, ਕਮਿਊਨਿਟੀ ਨੂੰ ਕਿਦਾਂ ਉਹਨਾਂ ਨੂੰ ਸਪੋਰਟ ਕਰਨਾ ਤੇ ਬੈਟਰ ਇਦਾਂ ਕ੍ਰੀਏਟ ਕਰਨਾ। ਚੀਮਾ ਸਾਹਿਬ ਥੈਂਕ ਯੂ ਸੋ ਮਚ, ਤੁਹਾਡਾ ਬਹੁਤ ਧੰਨਵਾਦ। ਇੱਕ ਵਾਰੀ ਆਪਣਾ ਫੋਨ ਨੰਬਰ ਦੇ ਦਿਓ, ਕਿਸੇ ਨੇ ਤੁਹਾਡੇ ਨਾਲ ਕੋਈ ਜਾਣਕਾਰੀ ਸਾਂਝੀ ਕਰਨੀ ਹੋਵੇ। ਹਾਂਜੀ ਬਹੁਤ ਬਹੁਤ ਸ਼ੁਕਰੀਆ ਜਨਾਬ ਟਾਈਮ ਦੇਣ ਦਾ। ਮੇਰਾ ਫੋਨ ਨੰਬਰ ਹੈਗਾ 647 328 3279 647 328 3279 ਤੇ ਤੁਹਾਡੇ ਸਾਰੇ ਸਟਾਫ ਨੂੰ ਦੋਸਤਾਂ ਸਾਹਿਬ ਬਹੁਤ ਬਹੁਤ ਸ਼ੁਕਰੀਆ YLP ਨੂੰ ਸਪਾਂਸਰ ਕਰਨ ਲਈ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਇਦਾਂ ਹੀ ਕਮਿਊਨਿਟੀ ਦਾ ਇੱਕ ਬਹੁਤ ਹੀ ਵੱਡਾ ਇੱਕ ਜਿਹਨੂੰ ਕਹਿੰਦੇ ਬੀਕਨ ਬਣਾਈ ਰੱਖੇ ਤੇ ਲੋਕ ਤੁਹਾਡੇ ਵੱਲ ਦੇਖਣ ਖਬਰਾਂ ਵਾਸਤੇ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਬਹੁਤ ਬਹੁਤ ਥੈਂਕ ਯੂ ਸੋ ਮਚ। ਇਹ ਸਨ ਪੌਲ ਚੀਮਾ ਸਾਹਿਬ।